एक एक डेढ़ आदि मेरे भी हर रायपुर के डगरू इस मुकाबले के पॉइंट 13.5 14 हेलो हेलो दोवें टीमों के दरमियान जल्दी जरा मैच शुरू कर दिया जाए हर रायपुर कबड्डी के ग्राउंड जरा मैच होना है यह डगरू की टीम के दरमियान खेडा जाएगा नाल ही मेरी बेनती डगुर माणा तो वकीला माणा यह टीम अपने पैरे रख डगुर माणा तो वकीला माणा गुरमीत सिंह जी संधु तो बलराज सिंह जी संधु बहुत सारा मार प्यार मार प्यार जरा यूएसए वाले सारे सज्जन गुल्लत कुछ कुछ गुजरा कर रहे हैं मैं भी भाई मार दे पिस्टल जल्दी के नाल सौ पा के जरा मैच कर रहा उस बलतेज बलतेज प्रधान बलतेज वीर गुरमेल सिंह जी उन्होंने लफ्ते जिगर राजविंदर सिंह जी कनेडा बड़े मान सम्मान उन्होंने वालों पुजे हुए हैं बहुत बड़ा धन्यवाद आया है जल्दी के नाल पूरा धन्यवाद करांगे साडे राजा आस्ट्रेलिया गुरविंदर कनेडा गुरसेव कनेडा पूरा दिन उन्होंने माया के गफे एक वड्डी टूर्नामेंट लई बख्शी है साडे वीर जगरूप सिंह होरी सारे वीर मिलजुल के एक मिनट भाजी असी बाबा जी की फोटो ते हाथ रख के कहने कि साडा मैच नहीं रलिया असी साडा मैच लगूगा बहुत बहुत धन्यवाद जी ताड़ियां मार दो मेरे तेरे दोनों टीमों के लिए जल्दी मारो जी विसल जल्दी मारो जी विसल जल्दी ना पाए मैच जरा शुरू करावे हर रायपुर के डगरू डगुर माणा के वकीला वाला जी ये टीम जल्दी अपनी तैयारी करके खेल मैदान के वाल पुजन बेनती है भाई जी प्रबंधकी कमेटी के वालों हाथ बढ़ के बेनती है सारे वीर भी जोड़े भी किसी खिलाड़ी पैसे किसी वीर ने देने हैं उधर दूसरा माइक जरा बूटे को उधर तुम पैसे अनाउंस करवाने हैं किसी भी वीर ने ग्राउंड में आके पैसे नहीं देने सानू हुक्म होया कमेटी वालों तो ग्राउंड वाले माइक के पैसे किसी के बोलने भी नहीं हां जी बूटा जी बहुत बहुत धन्यवाद है दो टीमों के दरमियान कबड्डी ओपन का पहला सेमीफाइनल मैच है साडे वीर महताब सिंह जी बाठ साडे सीनियर कांग्रेसी आगू बड़े माया की गफे पेटी करते हैं नाल साडा वीर मलकीत सिंह जी काकू बनावा साडे फौजी साहब काका संधु तो बंत जी साडे वीर तो लखा टीवी सेंटर वाला सारे वीर वालों माया के गफे पुजे है मारो जी विसल बाबा काला मैर जी स्पोर्ट्स क्लब वालों किया गया उपराला झत्रियां वाले सारे वीर का धन्यवाद कर रहे हैं जिन्होंने बड़े माया के गफे देंगे एक कबड्डी का महाकुंभ इस धरती से करवाया ना मैं दसा खेड प्रेमियों रायपुर की जी टीम पुजगी मेरे कबड्डी के ग्राउंड सुकून वाली साइड तो डगरू की जी टीम पुजगी है नौजवान गुरबाज सिंह रायपुर वाला पहली कबड्डी जी सेमीफाइनल मैच थी उधले बने कहते सोना लीका जेतू बन गए मक्खन मक्खी वाला तो दुला बगे पिंडा रविंद्र कालवाना तो मंगी बगे पिंडा कहते बदो वाले ट्रैक्टर जेतू रहे हैं ना राजा की पाई से कबड्डी कर भी गजर वाली आई कबड्डी की गल इसलिए पास गुरबाज देखो कि बाज वाग उठ जाइना है चित करके वे खबी खा भी बाज वाग उठ जाइना है चल भी नौजवाना पा भी कबड्डी इस समय देखो कबड्डी पौधा होया इधर पई थी लेर राहुल वर्गा गुरु की इधरले पासे देखो हम एक पासे निंदरा निंदरा मारिया वाला कि मित्रा का रहता है सुरखी अचना मित्रा का रहता है सुरखी अचना वाइट जाफी ने अपनी टीम के हिस्से जोड़ दिता है अगली कबड्डी मोरा रोमाणिया वाला देखो वक्रा का टैटू खुलवाया होया है मोरा विछोरा रंग है कि शीशे पूरे छाती हरेक हरेक ग्राउंड
ਲੈਂਦੇ ਪੁੱਤਰ ਧੜਾਈਓ ਦਿਆ ਚਾਹੇ ਫਲਾਂ ਜਿਹੀ ਹੱਡੀ ਲੱਗੇ ਆ ਰਹੀਆਂ ਸੱਚ ਨੇ ਖੇਡਣੀ ਕਬੱਡੀ ਲੱਗੇ ਆ ਰਹੀਆਂ ਸੱਚ ਨੇ ਖੇਡਣੀ ਕਬੱਡੀ ਲੱਗੇ ਆ ਰਹੀਆਂ ਬਸ ਕਬੱਡੀ ਦੇ ਗਰਾਉਂਡ ਵਿੱਚ ਪੈਂਦੀ ਹੋਈ ਕਬੱਡੀ ਤੇ ਦੋ ਸੌ ਬੰਦੇ ਬਾਗਾ ਪਡੋਰੀ ਤੇ ਰੇਸ਼ਾ ਪਡੋਰੀ ਉਹਦੇ ਬੰਦੇ ਗੋਰੇ ਲਈ 200 ਰੁਪਏ ਦੇ ਮਾਇਆ ਦੇ ਗੱਫੇ ਹੋਣਗੇ ਰਾਜਾ ਆਸਟ੍ਰੇਲੀਆ ਉਹਨਾਂ ਦੇ ਰਾਹੀਂ ਗੁਰਚਰਨ ਸਿੰਘ ਜੀ ਸਰਪੰਚ ਉਹਦੇ ਵੱਲੋਂ ਪਹਿਲੀ ਕਬੱਡੀ ਦੇ ਮਾਇਆ ਦੇ ਗੱਫੇ ਜਿਹੜੇ ਪੁੱਜ ਗਏ ਹੈ ਧੰਨਵਾਦ ਕਰਾਂਗੇ ਬਾਈ ਮਨਜੀਤ ਸਿੰਘ ਜੀ ਪ੍ਰਧਾਨ ਆਹ ਮਾਇਆ ਦੇ ਗੱਫੇ ਲੈ ਲਓ ਕਿਰਪਾ ਕਰਕੇ ਬਾਈ ਬਲਦੇਵ ਜਾਂ ਦੂਜੀ ਤੋਰੀ ਇਹ ਮਾਇਆ ਲੈ ਲੈਣ ਕਿਰਪਾ ਕਰਕੇ ਖਿਡਾਰੀਆਂ ਦੀ ਲੈ ਵੀ ਰਾਜੇ ਬਾਈ ਇਹ ਪੈਸੇ ਤੈਅ ਫੜਦੇ ਹੈ ਮਨਜੀਤ ਜੀ ਇਤਨੇ ਬੰਦੇ ਆ ਕੇ ਬਹਿ ਜਾਓ ਪੈਸੇ ਪਲੇਰਾਂ ਦੇ ਫੜ ਲਓ ਹੱਥ ਬੰਨ ਕੇ ਬੇਨਤੀ ਹੈ ਪੈਸੇ ਤੁਸੀਂ ਫੜਨੇ ਹੈ ਅਸੀਂ ਜਿਹੜੇ ਮਾਈਕ ਉੱਪਰੋਂ ਨਾਮ ਹੈ ਉਹਨਾਂ ਦੇ ਬੋਲਦੇ ਹੈ ਲਾਓ ਕਬੱਡੀ ਦੇ ਗਰਾਉਂਡ ਵਿੱਚ ਗੁਰਬਾਜ ਬਠਿੰਡੇ ਵਾਲਾ ਕਬੱਡੀ ਪਾ ਰਿਹਾ ਹੈ ਇਹ ਹੈ ਸ਼ਹਿਰ ਬਠਿੰਡੇ ਦਾ ਲਾਓ ਗੱਭਰੂ ਕਬੱਡੀ ਪਾ ਰਿਹਾ ਹੈ ਲਾਓ ਖੇਡ ਮੈਦਾਨ ਵਿੱਚ ਮਾਲਵੇ ਦਾ ਜ਼ਿਲ੍ਹਾ ਬਠਿੰਡਾ ਉਧਰਲੇ ਬੰਨੇ ਅੱਜ ਫਿਰੋਜ਼ਪੁਰ ਦੀ ਧਰਤੀ ਤੇ ਰਾਜ ਦਾ ਲੱਗਿਆ ਮੇਰੇ ਵੀਰ ਚਾਰ ਜਾਫੀ ਜ਼ਿਲ੍ਹੇ ਮੋਗੇ ਦੇ ਬਾਂਡੀ ਲੈਂਡ ਜਿਹੜੀ ਟੱਚ ਹੋਈ ਹੈ ਪੁਆਇੰਟ ਹਰ ਰਾਏਪੁਰ ਵਾਲੇ ਦਾ ਲੈ ਕਰ ਵੀ ਗੱਲ ਵਾਲੀ ਆ ਗੱਲ ਪੈਂਦੀ ਹੋਈ ਕਬੱਡੀ ਦੀ ਇਧਰਲੇ ਪਾਸੇ ਵੇਖੋ ਜੱਸਾ ਇੱਕ ਸਿੱਧਵਾ ਦਾ ਜੱਸਾ ਕਬੱਡੀ ਦਾ ਤੂਫਾਨ ਆਖਿਆ ਗਿਆ ਹੈ ਇਹ ਹੈ ਨੌਜਵਾਨ ਵੇਖੋ ਡਗਰੂ ਵਾਲਾ ਖੇਡ ਮੈਦਾਨ ਵਿੱਚ ਪਾਉਂਦਾ ਹੋਇਆ ਕਬੱਡੀ ਇੱਕ ਅਲੀ ਦੇ ਨਿਵਲਾ ਵੇਖੋ ਰਮਾਣਿਆਂ ਦਾ ਇਹ ਹੈ ਰਮਾਣਿਆਂ ਦਾ ਨਿਵਲਾ ਵੇਖੋ ਇਸ ਵੇਲੇ ਲਓ ਕੁਆਇਡ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਟੀਮ ਬੜਾ ਲੰਬਾ ਪੈਦਾ ਤੈਅ ਕਰਕੇ ਹਰ ਰਾਏਪੁਰ ਦੇ ਪੁੱਜੀ ਹੈ ਛਲ ਵੀ ਨੌਜਵਾਨ ਦਾ ਪਾ ਵੀ ਕਬੱਡੀ ਗੋਰਾ ਇਸ ਵੇਲੇ ਰਮਾਣਿਆਂ ਵਾਲਾ ਵੇਖੋ ਕਿ ਜੋਸ਼ ਹੋਸ਼ ਤਕਨੀਕ ਦੀ ਅੱਜ ਕੱਲ੍ਹ ਖੇਡ ਕਬੱਡੀ ਕਰੋ ਤੇ ਨੇ ਚੋਰ ਵਾਲੇ ਨੂੰ ਜਾਫੀ ਫਿੜਾ ਹੀ ਜਾਂਦੇ ਨੇ ਤੇਜ ਨਿਗਾਹਾਂ ਵਰਗੀ ਹੁੰਦੀ ਜਿਹੜੇ ਰੇਡਰਾਂ ਦੀ ਪਤਾ ਨਹੀਂ ਲੱਗਦਾ ਕਦੋਂ ਕਿਹਨੂੰ ਹੱਥ ਲਾ ਹੀ ਜਾਂਦੇ ਨੇ ਰੱਬ ਵਾਂਗਰਾ ਗੇਰ ਪੂਜਦੇ ਜੋ ਜੱਦੀ ਲਮੋਟੇ ਦੇ ਉਹ ਖਿਲਾਰੀ ਯਾਰੋ ਨਾਮ ਕਮਾ ਹੀ ਜਾਂਦੇ ਨੇ ਲੰਘੇ ਵਾਲੀਆਂ ਯੋਧੇ ਆਏ ਦਿਨ ਚਾਰ ਜਵਾਨੀ ਦੇ ਸਾਂਭ ਲੈਂਦੇ ਜੋ ਹਰ ਮੈਦਾਨੇ ਛਾਈ ਜਾਂਦੇ ਨੇ ਜਸਲ ਟੇਲਰ ਵੱਡੇ ਮਾਇਆ ਦੇ ਗੱਫੇ ਪੂਜਦੇ ਕਰਦਾ ਹੈ ਪੰਜਾਬੀ ਮਾਂ ਬੋਲਾਂ ਦਾ ਸਰਕਾਰ ਹੈ ਲਾਓ ਕਬੱਡੀ ਦੇ ਗਰਾਉਂਡ ਵਿੱਚ ਨਾਰੇ ਦੀ ਪਾਈ ਹੋਈ ਕਬੱਡੀ ਅਲਕੜਿਆਂ ਦਾ ਤਸਵੀਰ ਕਹਿੰਦੇ ਹਰ ਰਾਏਪੁਰੀਆ ਗੱਗੀ ਸਰਦਾਰ ਹੈ ਮੇਰੇ ਵੀਰੋ ਨਾਲ ਕਹਿੰਦੇ ਨੌਜਵਾਨ ਰਮਾਣਿਆਂ ਵਾਲਾ ਤੇ ਨਾਲ ਆਏ ਨੌਜਵਾਨ ਨਿੰਦਰਾ ਰਮਾਣਿਆਂ ਵਾਲਾ ਕਹਿੰਦੇ ਨੌਜਵਾਨ ਕੈਨ ਵਿੱਕੀ ਹਰੀ ਕੇ ਕਲਾ ਵਾਲਾ ਘੇਰਦਾ ਹੋਇਆ ਪਰ ਨਾਰਾ ਹੱਥਾਂ ਚੋਂ ਨਿਕਲਦਾ ਜਾ ਰਿਹਾ ਹੈ ਨਾਰਾ ਹੱਥਾਂ ਚੋਂ ਨਿਕਲਦਾ ਜਾ ਰਿਹਾ ਹੈ ਜਫਾ ਲਾਉਂਦਾ ਦਲਬਾਗ ਜੀ 200 ਰੁਪਇਆ ਹੋਊਗਾ ਲਖਨ ਮੇਰਾ ਵੀਰ ਤਲਵੰਡੀ ਮੰਗੇ ਖਾਂ ਵਾਲਾ ਜੱਲੇ ਖਾਂ ਵਾਲਾ ਆਗਰਾ ਵੀ ਜਿਹੜਾ ਗੋਰੇ ਨੂੰ ਜਫਾ ਲਾਊਗਾ 200 ਰੁਪਏ ਦੇ ਮਾਨ ਸਨਮਾਨ ਡੱਗੋ ਰਮਾਨ ਦੇ ਵਕੀਲਾਂ ਵਾਲਾ ਇਹ ਟੀਮਾਂ ਗਰਾਊਂਡ ਵਿੱਚ ਆ ਜਾਣ ਡੱਗੋ ਰਮਾਨ ਦੇ ਵਕੀਲਾਂ ਵਾਲੇ ਦਾ ਬਹੁਤ ਹੀ ਤਗੜਾ ਮੈਚ ਗੁਰਸਾਲ ਦੀ ਪਾਈ ਹੋਈ ਕਬੱਡੀ ਹੈਪੀ ਕੰਡਿਆਲ ਦਾ ਇਹ ਨੌਜਵਾਨ ਮਾਰੀ ਜਦੋਂ ਛਾਲ ਲੱਗ ਗਈ ਜੋਰ ਪੱਟਾਂ ਨਾਲ ਅੱਖ ਦੇ ਝਮੱਕੇ ਨਾਲ ਕਮਾਲ ਜਿਹਾ ਹੋ ਗਿਆ ਕਮਾਲ ਜਿਹਾ ਹੋ ਗਿਆ ਸ਼ਿੰਦਰਪਾਲ ਸੰਧੂ ਕਨੇਡਾ ਦੇ ਨਾਲ ਨਸੀਬ ਸਿੰਘ ਜੀ ਸੰਧੂ ਕਨੇਡਾ ਜਿਹੜੇ ਬੈਸ ਰੇਡਰ ਤੇ ਜਾਫਰੀ ਹੋਣਗੇ ਉਹਨਾਂ ਦੇ ਲਈ 500 ਰੁਪਏ ਦੇ ਮਾਰਕ ਕਰ ਜਿਹੜੇ ਪੂਰੀ ਕਰਨਗੇ ਚੱਲ ਵੀ ਨੌਜਵਾਨ ਪਾ ਵੀ ਕਬੱਡੀ ਅਗਲੀ ਪਈ ਸੀ ਰੇਡ ਵੇਖੋ ਸਾਡੇ ਫਿਰ ਗਰਾਉਂਡ ਵਿੱਚ ਬੋਡਾ ਪਿੰਡਾ ਕਬੱਡੀ ਦੇ ਇਸ ਖਿਡਾਰੀ ਦਾ ਅੱਗੇ ਨਾਮ ਹੈ ਉਧਰਲੇ ਪਾਸੇ ਸਵਰਦੇ ਨੇ ਕੀਤੀ ਟਰਾਈ ਪੁਆਇੰਟ ਜਿਹੜਾ ਨੌਜਵਾਨ ਭਾਵੀ ਦੇ ਹਿੱਸੇ ਜੁੜਦਾ ਹੋਇਆ ਹੈ ਰਮਾਣਿਆਂ ਵਾਲਾ ਗੋਰਾ ਵੇਖੋ ਗੋਰਾ ਲਿਖੋ ਰੰਗ ਇਸ ਦੇ ਖੇਡ ਮੈਦਾਨ ਵਿੱਚ ਕਿ ਗੋਰਾ ਰੰਗ ਨਾ ਵੀ ਪੱਗ ਮੇਰਾ ਦਿਲ ਲੈ ਗਿਆ ਠਾਕੇ ਦਾ ਸੰਜਰੀ ਸਵੇਰ ਲੱਗਦਾ ਹੈ ਮੁੰਡਾ ਮੈਨੂੰ ਕੌਡੀ ਦਾ ਪਲੇਅਰ ਲੱਗਦਾ ਯਾਰ ਮੁੰਡਾ ਮੈਨੂੰ ਕੌਡੀ ਦਾ ਪਲੇਅਰ ਲੱਗਦਾ ਇਧਰ ਟੀਮ ਡੱਗੋ ਰਮਾਣੇ ਦੀ ਪਹੁੰਚ ਗਈ ਹੈ ਵਕੀਲਾਂ ਵਾਲੇ ਦੀ ਟੀਮ ਨੂੰ ਮੇਰੀ ਬੇਨਤੀ ਹੈ ਜਲਦੀ ਦੇ ਨਾਲ ਟੀਮ ਵਕੀਲਾਂ ਵਾਲੇ ਦੀ ਨੂੰ ਅਸੀਂ ਕਦੇ ਦਾ ਅਨਾਊਂਸ ਕੀਤਾ ਹੈ ਆਦੇ ਮੇਰੇ ਵੀਰ ਡੱਗੋ ਰਮਾਣਾ ਵਰਸ਼ੀ ਵਕੀਲਾਂ ਵਾਲਾ ਫੈਸਲਾ ਕੋਟ ਕਰੋੜ ਦਾ ਕੀਤਾ ਨੌਜਵਾਨ ਇਸ ਸਮੇਂ ਵੀ ਪੁਆਇੰਟ ਜਿਹੜਾ ਭਾਵੀ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ ਪੁਆਇੰਟ ਜਿਹੜਾ ਨੌਜਵਾਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਚੱਲ ਵੀ ਨੌਜਵਾਨ ਪਾਈ ਹੋਈ ਕਬੱਡੀ ਦੀ ਗੱਲ ਉਭਰੀ ਜਿਹੜੇ ਦਾ ਬੂਟਾ ਇਸ ਪਹਿਲੀ ਫਰੀਦ ਲਾ ਨਾਰੇ ਦੀ ਪਾਈ ਹੋਈ ਕਬੱਡੀ ਗੱਗੀ ਖਾਲਸਾ ਦੇਖਾਂਗੇ ਨੌਜਵਾਨ ਇਹ ਆ ਗੱਗੀ ਮੇਰੇ ਵੀਰੋ ਇਹ ਆ ਗੱਗੀ ਸਰਦਾਰ ਕਬੱਡੀ ਦੇ ਗਰਾਊਂਡ ਵਿੱਚ ਦੇਖਾਂਗੇ ਤਵੀ ਤੇ ਬੈਠੇ ਡਿੱਗੀ ਉਬਲੇ ਆਰਿਆਂ ਦੇ ਨਾਲ ਚੀਰੇ ਕਾਸ਼ਕ ਚ ਵਾਪਸ ਆ ਜਾਣ ਮੇਰੀ ਕੰਮ ਦੇ ਹੀਰੇ ਬੰਦਾ ਬਹਾਦਰ ਅਮਰ ਸਿੰਘ ਕੀਤਾ ਉਸ ਦੀ ਵਫਾਦਾਰੀ ਨੇ ਡਰਦੇ ਜਿਹੜੇ ਅੱਖ ਦੇ ਸ਼ਿਕਾਰੀ ਨੇ ਤੇ ਹਿੱਕਾ ਤਾਰ ਕੇ ਖੜਦੇ ਜਾਫੀ ਜਿਹੜੇ ਟਾਪ ਦੇ ਖਿਡਾਰੀ ਨੇ
500 रुपया फिर हो गया मेरे भी लखन तलवंडी गले साहब का भी आखा भी जेड़ा भी गोरे को जफा लाऊगा 500 रुपये के मान सम्मान दिते जाएंगे लाओ कबड्डी के ग्राउंड में देखा गुरबाज की पाई हुई कबड्डी में चार जाफी उधरले बने डगरू पिंड की धरती से लाओ अमन अमन डगरूबाज अमन चढ़गी बगल उखरे पैर दज्जी धाल तो पॉइंट जरा देखा ग्राउंड के धावी के हिस्से जुड़ गया है अगली कबड्डी पाला हो उधरले बने फाइनल पर बाद अकादमी टीम के कर भी गजर वाली गल यह अंग्रेजा रोमाने वाला एक पास चल भी नौजवान मां भी कबड्डी होरे का रमाना पेटा इस समय पाई फिर नौजवान गभरू भी देखो इस समय पाई फिर वेल है होया जोड़ा रमानिया वाला कबड्डी कबड्डी करता हो कि लोहे वर्गे पट्टा उत्ते मार बोली छापी गुंदिया शरीर की गुंदिया शरीर देखो काले मियां वेदना थले ये सुहादा रेल वजीद काल आ गया पेड़ा फिर भी जवान पूरी करके तैयारी है रसूलपुरी की कौटी जग तैयारी है रसूलपुरी की कौटी यार जान तो प्यारी है लाओ सामने देखा इन्हों की कबड्डी भी बड़ी जान तो प्यारी है 500 रुपया पहुंच गया लखन तलवंडी वाला वीर 500 होर लग गया गोरे दे महताब वाठवीर साढ़े सारे खुश रहे लाओ गुरबाज की पैसा वड्डी ये भी पट्टो लगता चंडिया कोस जाने का बड़ा हक नहीं आता मां दे मखनी खाने का मां दे मखनी खाने जस्सा कबड्डी कबड्डी करता हुए पाई फिर हूं वेखो डगरू वाले एक कदी के नौजवान वेखो अलकिया जसवीर जसवीर सिंह भलाउड एरिए बाली ने छोटी हुई कबड्डी जी खेल करा रही है जसवीर देवी कहते सिरे के धावे डुके है इस समय जफा नहीं ला सकिया पॉइंट जी का नौजवान धावी के हिस्से जस्से के हिस्से जुड़े है चल भी नौजवान का बना भी कबड्डी मास्के रुपाने वाला की रेडियो भी तुरे पूरी ही खिलान भी जाफी कहता करी हुई लंगना नहीं सी साहब सभा लगू बिंदी फांसी ग्राउंड में जो गुंडिया के सिंह भी फांसी ग्राउंड में जो गुंडिया के सिंह भी फांसी ग्राउंड में गुंडिया के सिंह भी है गुंडिया के सिंह एक मेरे हैप्पी कल्याण वाला देख लै बलदेव है उधर बड़े लखन तलवंडी वाला पंज पीर के पंज प्यारे पंजे दरिया पंजाबी पंजा टप्पा का पुतला बनता पंजे जान नवाजी पढ़ लै गुरमुखिया तू की सोई दी भाभी पढ़ लै गुरमुखिया बात बड़ा जफा उधरले बंदे जेडे प्लेयर ग्राउंड में आ गए हैं कृपा करके अपनी सैर लगे बैठ जान मैच बड़ा तगड़ा है भाई चलने गग्गा नाजवन दुन्ने के पिंडवा मोगे वाला कबड्डी पा रहा है जिथों दी लंडियां जीपा जिथों दे चेतक स्कूटर जिथों दी कबड्डी वाले जिथों दी तीयां तीयां बड़ियां मशहूर मेरे वीरो ए आ नाजवन मैं दसी भी मंसूर वालिया पॉइंट कीदा है मेरे वीर भाई जी बेनती है यार सुबेर करा लो कृपा करके जा गए टीम की प्लेयर जी हेलो को साहब पॉइंट की जाफिया का आ यार ये वीर बिच खड़े हैं लखा रुपया का पॉइंट खराब होता है थोड़ा तुर फिर के मेरी बेनती प्लेयर बह जाए यार प्लेयर बह जाना एक बेनती है यार भाई जो है जो टीम की प्लेयर आए हैं एक साइड से हो जाओ यार मेरे वीर हथ भर के बेनती है सारे खिलाड़ी वीर डगर वाला वकीला वाला तुम आप प्लेयर हो आप महसूस होना चाहिए जेकर प्लेयर किसी टीम का खराब हों पता कि दुख लगता है मेरी बेनती बह जा रही है टीम हां जी दिमाग जी कह रही चल बारह इस समय पेड़ा कबड्डी ने इस खिलाड़ी का
शहीद भगत सिंह राजगुरु सुखदेव शहीदी दिहाड़ा जिहड़ा हुसैनी वाला बाग बनाया गया है इधर पुलाड़ जिहड़ा नौकर भावी दे हिस्से पुलाड़ जिहड़ा नारे ने अपनी टीम के हिस्से जोड़ दिता है मैं पूरा फसिया गया है मैं भी उमरी आई हाँ इधर गुरबाज देखो सोहनिया कबड्डिया पावे इधरले पासे पई हुई कबड्डी नौजवान गबरू वेखो कबड्डी कबड्डी करता हो गुरबाज सिंह नौजवान गबरू वेखो इस वे कबड्डी पाने के लिए फिर मलाद बनया हो एक कली देख रहा दूसरी कली देखो गबरू अमर के नाल चीता दर्द ने पुआ जरा भाभी दे इसे जुड़वा हो समाप्त है मैं समाप्त है चाहते हुए मुकाबले जित रही है हाँ जी हैप्पी गंडियाल वाला माया के जफे प्राप्त कर लवे हैप्पी गंडियाल वाला उन्हें जफे के मान सम्मान पुछा की टीम अपना 200 रुपए का मान कर जरा अगले अगला मैच 75 का फाइनला वेटिंग बॉक्स च आ जाओ चडेंटे मसीता 75 किलो 75 किलो का फाइनल मैच खेलने लिए साड़ी बेनती है दोनों टीम जल्दी के नाल चड़ेगा ते मसीता जल्दी के नाल टीम खेड ग्राउंड के लागे पहुंचर गया लाओ मैच जिहड़ा हुण इस ग्राउंड के विच खेडिया जाएगा सा रोक के देखने वाला मुकाबला है दर्शक वीरो एक पासे टीम वकीलों वाले खेलती है दूसरे पासे टीम जिहड़ी दगो रवाणा सरहदी जिला फिरोजपुर के विच लगी है रौनकां ते फिरोजपुर के फरीद कोट दीआं टीमां दा मैच बड़ा ही तगड़ा खेडिया जा रहा है मैच बड़ा ही तगड़ा खेडिया जा रहा है दोनों टीमों नूं साडे प्रबंधक कहिंदे आ भी संपर्क दे जाओगे दोनों टीम बलबीर सिंह जी दोनों टीम जरा संपर्क कर लो आप मैच जल्दी शुरू करा हाँ को तुहाडी मर्जी जावड़े गौर में सौ खुवानी है जो भी करना है यह जिम्मेवारी तुहाडी है इस अगे 75 किलो का फाइनल मैच खेडा जाना है वह भी टीम जल्दी पहुंच जा हाँ जी बलबीर सिंह जी अभी बाबा जी भी सौ हाँ कहने के सारा मैच प्राइजी साझा हो जाए कोई गलबात हो सौ हाँ कहने हेलो हेलो इधर डगोर माने वाला सत्कार पूजा हुआ है वाहेगुरु मेहर करे भी नौजवान आने वाले दिनों के लिए फिर तो इन्हें ग्राउंडों का शिकार बने थोड़कोट रसी के कबड्डी कप के इस किनारी के जी सच लग गई थी परमात्मा कृपा करके फिर तो नौजवान उस तरह अनेरी बार झूले इन्हों ग्राउंड के डगोर माने का सतनाम दुआ है बेटे के सुरीप के लिए हरदासे के हरदयाल होनी सट्टा के बच्चे फिर फिर के नौजवान इन्हों ग्राउंडों का शिकार बन साढ़े 12-13 थैंक यू बहताज सिंह जी साढ़े वार साहब का बहुत वाला धन्यवाद है लो मैच बड़ा तगड़ा शुरू हो जा रहा खेड के मैदान के उधर साढ़े गुरचरण सिंह जी यूएसए के अरकाला कनेडा के ऐलान करता भाई दलजीत सिंह जी खजाना मंत्री का भरा कहता 11,000 रुपया जरा असं आने वाले साल के देवे सचे पातशाह लाभी अपना बाशे कमेटी वाले कहते पहाड़ी बंद करना तो अभी दर्शकों के अपने सेवा साहब बाबा शहीदर सिंह जी पंजाब के हर खेड मेले में जल्दी सेवा बारे बहुत बहुत धन्यवाद है इधर पास पहली कबड्डी देखो सामने मारू के गिल पेंडा है जगमीत सिंह भीम भीम मारू के गिला मार देखो गिल परिवार का गबरू कबड्डी पाओ के लिए बढ़िया होया है हम चार जाफी सामने देखो किया होया चले परिवार जरा नौकर भाभी ने अपनी टीम के हिस्से जोड़ दिता है अगली कबड्डी 5 गड़ा एकड़ा पेंडा इस कबड्डी के खिलाड़ी का गोल गांव है पर कुड़ी है जंबो उत्ते ताकती है इस समय जंबो कबड्डी पाउदा होया है खेड मैदान के विच एक अली दे वकीला वाले का सुखा नाल मनप्रीत नाल सोनी बोपा वाले परिवार का उतले पासे देखो कला वाले सरदार गर्द सिंह का पुत्र अंबू करता हो खाई तो पुआइट जोड़ा इस समय नौजवान भाभी के हिस्से अगली रेल पढ़ाने के जगमीत
ਲਓ ਸਭ ਨੇ ਭਾਈ ਸਿੰਘ ਬੱਡੀ ਲੈ ਕੋਈ ਪੇਸ਼ ਉੱਧਰ ਦੇਖ ਲੈ ਖੇਡ ਦੇ ਮੈਦਾਨ ਵਿੱਚ ਜੱਫਾ ਲੱਗ ਚੁੱਕਿਆ ਇਹ ਖੇਡ ਦੇ ਮੈਦਾਨ ਵਿੱਚ ਬਹੁਤ ਤਕੜਾ ਜੱਫਾ ਲਾਉਣ ਵਾਲਾ ਵੰਦਰ ਡੋਰ ਦੀ ਧਰਤੀ ਦਾ ਸੋਨਾ ਆਪਾਂ ਦੇਖਾਂਗੇ ਖੇਡ ਦੇ ਮੈਦਾਨ ਵਿੱਚ ਸੋਨਾ ਮੈਚ ਖੇਡਿਆ ਜਾ ਰਿਹਾ ਆਪ ਹੀ ਪੁੱਤਰਾ ਪਾਕ ਵੱਡੇ ਜਿਹੜੇ ਬੰਨੇ ਦੋ ਲਗਾਤਾਰ ਜੱਫੇ ਲਗਾ ਰਾਜਾ ਆਸਟ੍ਰੇਲੀਆ ਰਵਿੰਦਰ ਗਰੇਜਾ ਤੇ ਗੁਰਸੇਵਕ ਲੋਹੀਆ ਲਓ ਸਾਡੇ ਅਗਰ ਰਾਜਾ ਆਸਟ੍ਰੇਲੀਆ ਰਵਿੰਦਰ ਗਰੇਜਾ ਤੇ ਨਾਲ ਸਾਡੇ ਗੁਰਸੇਵਕ ਕਹਿੰਦੇ ਹੈ ਕਿ ਦੋ ਜੱਫੇ ਜਿਹੜੇ ਪਾਸੇ ਲੱਗਦੇ ਹੈ ਇੱਕ ਹਜ਼ਾਰ ਰੁਪਇਆ ਮੇਰੇ ਵੱਲ ਹੋਵੇਗਾ ਸਾਡੇ ਤਿੰਨਾਂ ਵੀਰਾਂ ਵੱਲ ਹੋਵੇਗਾ ਆਪਾਂ ਧੰਨਵਾਦ ਕਰਾਂਗੇ ਰਾਜੇ ਉਹਨਾਂ ਦਾ ਨਾਲ ਸਾਡੇ ਗੁਰਸੇਵਕ ਵਾਲੇ ਜਿਨ੍ਹਾਂ ਨੇ 51,000 ਰੁਪਇਆ ਦੇਣਾ ਹੈ ਫਸਟ ਟਾਈਮ ਕਿਰਪਾਲ ਸਿੰਘ ਜੀ ਕਨੇਡਾ ਵਾਲਾ ਜਿਹੜਾ ਮਿਲ ਕੇ ਉੱਧਰ ਰਾਜਾ ਆਸਟ੍ਰੇਲੀਆ ਨਾਲ ਸਾਡੇ ਦਰਵਿੰਦਰ ਨਾਲ ਸਾਡਾ ਵੀਰ ਗੁਰਸੇਵ ਕਨੇਡਾ ਵਾਲਾ ਕਹਿੰਦਾ 1,000 ਰੁਪਇਆ ਦੇਣਾ ਆਪਾਂ ਔਰ ਪੂਰੀ ਕਮੇਟੀ ਵਾਲੇ ਵੀਰ ਪੂਰੇ ਖੁਸ਼ ਨੇ ਬਸ ਸਭ ਨੇ ਦੇਖਾਂਗੇ ਅਗਲੀ ਟਾਈਮ ਦੀ ਹੋਈ ਕਬੱਡੀ ਬਸ ਸਭ ਨੇ ਜੰਬੋ ਖੇਡ ਦੇ ਮੈਦਾਨ ਵਿੱਚ ਪੰਜ ਗਰਾਂ ਦੀ ਧਰਤੀ ਦਾ ਕਿਤੇ ਕੋਈ ਗੱਭਰੂ ਡੰਡੇ ਪੈਦਾ ਦੇ ਅੰਦਰ ਅੱਜ ਹੋਰ ਕੇ ਸਾਨਾ ਦੇ ਢੇਰ ਲੈਂਦੇ ਜਾਂ ਫਿਰ ਟੁੱਟ ਕੇ ਪੈਣਗੇ ਭਾਵੀਆਂ ਨੂੰ ਜਿਵੇਂ ਪੈਂਦੇ ਨੇ ਮਿਰਗਾਂ ਨੂੰ ਸ਼ੇਰ ਲੈਂਦੇ ਕਾਬੀ ਬਾਗ ਖਾਣ ਦੇ ਉੱਡਦੇ ਨੇ ਇੱਕ ਵਾਰੀ ਲੰਘੇ ਨਾ ਹੋਣਗੇ ਘੇਰ ਲੈਂਦੇ ਟੱਕ ਟੱਕ ਕੇ ਪਰਦੇ ਚੋਬਰਾਂ ਨੂੰ ਰੱਤ ਵਧੂਗੀ ਸ਼ੇਰ ਦੇ ਰੱਤ ਵਧੂਗੀ ਸ਼ੇਰ ਦੇ ਲੋਕੋ ਸ਼ੇਂਦਰਪਾਲ ਸਿੰਘ ਉਹਨਾਂ ਦੇ ਨਸੀਬ ਸੱਜੂ ਜੀ ਹੋਣਾ ਵੱਲੋਂ 200 ਰੁਪਏ ਇਹਦੇ ਭੜਾਰੇ ਵਾਲੀ ਦੀ ਕਬੱਡੀ ਦੇ ਫਿਰ ਲੱਗਾ ਹੈ ਫਿਰ ਬਲਾਰ ਦੇ ਵਿੱਚ ਵੇਖੋ ਜਗਮੀਤ ਸਿੰਘ ਦੀ ਭੜਾਰੇ ਵਾਲਾ ਲੈ ਵੀ ਪਿਆਰ ਨਾਲ ਪੁਆਇੰਟ ਜਿਹੜਾ ਭਾਬੀ ਦੇ ਹਿੱਸੇ ਹੈ ਪੁਆਇੰਟ ਜਿਹੜਾ ਭੜਾਰੇ ਵਾਲੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ ਜਗਮੀਤ ਕਬੱਡੀ ਦਾ ਸਟਾਰ ਹੈ ਹਿੱਤਰੀ ਕਬੱਡੀ ਵੇਖੋ ਨੌਜਵਾਨ ਕੋਈ ਨਾ ਕੁਲਦੀਪ ਪਿੰਡ ਬੱਦਲੀ ਖੁਰਦ ਵੀ ਹੱਥ ਲਾ ਕੇ ਜਾਫੀਆਂ ਨੂੰ ਲੋਕੀਏ ਨੂੰ ਆਖਦੇ ਨੇ ਕੌਡੀ ਮਾਰ ਕੀਤਾ ਫਿਰ ਹਵਾ ਵਿੱਚ ਉੱਡੇ ਯਾਰ ਬੱਦਰੀ ਦਾ ਕੀਤਾ ਇੱਥੇ ਲਹੂਰ ਵਾਲਾ ਵੇਖੋ ਕਬੱਡੀ ਪਾਉਂਦਾ ਹੋਇਆ ਕੀਤੇ ਢਲੂਰ ਪਿੰਡ ਨੇ ਵੀ ਦੋ ਪੈਦਾ ਕੀਤੇ ਹੈ ਇਧਰਲੇ ਪਾਸੇ ਵੇਖੋ ਆਏ ਵਕੀਲਾਂ ਵਾਲੇ ਬੋਪਾ ਰਾਏ ਪਰਿਵਾਰ ਦਾ ਸੋਢੀ ਇਸਦੇ ਮੋਟਰਸਾਈਕਲਾਂ ਦਾ ਜੇਤੂ ਪਰ ਪੁਆਇੰਟ ਜਿਹੜਾ ਕੀਤੇ ਨੇ ਆਪਣੀ ਟੀਮ ਦੇ ਹਿੱਸੇ ਜੋੜਿਆ ਹੈ ਧੀਰੀ ਕਹਿੰਦੇ ਰੋਂਦੇ ਦੇ ਕਬੱਡੀ ਕੱਪ ਦੇ ਸਵਿਸ਼ ਦਿੱਤੀ ਜਾ ਰਹੀ ਹੈ ਸਵਿਸ਼ ਦਿੱਤੀ ਜਾ ਰਹੀ ਹੈ ਲਓ ਦੇਖੋ ਸਭ ਨੇ ਭੇਂਦਰੀ ਪਾਈ ਹੋਈ ਕਬੱਡੀ ਦੇਖਾਂਗੇ ਸਿਫਰ ਦਾ ਦਾਣ ਇਸ ਸਮਝ ਬਣਦਾ ਹੋਵੇਗਾ ਅਦਰ ਚਰਨਜੀਤ ਸਾਡਾ ਵੀਰ ਕਹਿੰਦਾ ਜੇਕਰ ਕੱਲਾ ਵਾਲਿਆਂ ਨੇ ਉਹ ਜੱਫਾ ਲਾਵੇ ਤੇਰੇ ਲਈ 200 ਰੁਪਏ ਦਾ ਵੱਖਰਾ ਮਾਰ ਸਕਦਾ ਹੋਵੇਗਾ ਲਓ ਸਭ ਨੇ ਦੇਖੋ ਇੱਕ ਪਾਸੇ ਨੌਜਵਾਨ ਡੱਗੋ ਰਾਣੇ ਵਾਲਾ ਪਿੱਛਾ ਕਰਦਾ ਹੋਇਆ ਬਹੁਤ ਤਕੜਾ ਮੈਚ ਹੂਮ ਸਪਰੇ ਹੂਮ ਸਪਰੇ ਗਰਾਊਂਡ ਹੋਰ ਜੀ ਗੁਰੂ ਵੀਰ ਜੀ ਹੂਮ ਸਪਰੇ ਦੋਨਾਂ ਹੀ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਲਓ ਇੱਧਰ ਦੇਖੋ ਗੋਰੂ ਰਾਮ ਔਰ ਜੰਬੋ ਦੇ ਨਾਂ ਦੇ ਮਸ਼ਹੂਰ ਕਬੱਡੀ ਦਾ ਖਿਡਾਰੀ ਹੈ ਲਓ ਸਾਹਮਣੇ ਦੇਖਾਂਗੇ ਕਿ ਟੀਵੀ ਅਖਬਾਰਾਂ ਵਿੱਚ ਨਾਮ ਆਉਂਦਾ ਇੱਕ ਪਿੰਡ ਨਹੀਂ ਥਾਂ ਥਾਂ ਆਉਂਦਾ ਕਿਹਦਾ ਪੁੱਤ ਕਿਹਦਾ ਪੋਤਾ ਕਿਹੜਾ ਪਿੰਡ ਜੋੜਿਆ ਚੰਡਿਆ ਹੈ ਕਿਹੜੇ ਕੋਚ ਮਹਾਰ ਦਾ ਉਹ ਪਿੰਡਾਂ ਮਾਵਾਂ ਨੇ ਕਬੱਡੀ ਖੇਡਦੇ ਨਾਂ ਕਿਆ ਹੋ ਜੇ ਸਾਰੇ ਖਾਰਦਾਰ ਦਾ ਪਿੱਤੇ ਦਾ ਮਾਵਾਂ ਨੇ ਕਬੱਡੀ ਖੇਡਦੇ ਮੈਂ ਵੀ ਕੈਮਰੇ ਪਾਏ ਬਾਈ ਤੇਰਾ ਵੀ ਬਹੁਤ ਧੰਨਵਾਦ ਹੈ ਉਧਰ ਪੰਜਾਬ ਲਾਈਵ ਐਂਡ ਆਊਟ ਸਾਡੇ ਵੀਰਾਂ ਦਾ ਬਹੁਤ ਧੰਨਵਾਦ ਹੈ ਇੱਧਰ ਭਾਈ ਪਹਿਲੇ ਵਾਲੇ ਦੀਆਂ ਲਾਈਟਾਂ ਭਗਤੇ ਭਾਈ ਵਾਲਿਆਂ ਦੀਆਂ ਨਾਲ ਇੱਧਰ ਸਾਡੇ ਵੀਰ ਬਿਲਕੁਲ ਸਾਊਟ ਵਾਲੇ 200 ਰੁਪਈਆ ਭੜਾਰੇ ਵਾਲੇ ਦੀ ਕਬੱਡੀ ਤੇ ਉਧਰਲੇ ਪਾਸੇ ਖੋਸ਼ਿਆਂ ਵਾਲਾ ਜੀ ਦਾ ਫੈਸਲਾ ਕਰ ਚੁੱਕਿਆ ਹੈ ਪੁਆਇੰਟ ਭੜਾਰੇ ਵਾਲੇ ਦਾ ਹੈ ਪੁਆਇੰਟ ਜਗਮੀਤ ਸਿੰਘ ਦਾ ਇੱਧਰਲੇ ਪਾਸੇ ਵੀ ਕਬੱਡੀ ਭੜੋਲ ਦੇ ਕੀਤੇ ਦੀ ਮਾਈਕ ਤੇ ਗੁਰਜਾ ਦੇ ਸੁਨੇਹ ਵੀ ਜੀ ਬਹੁਤ ਧੰਨਵਾਦ ਕਰਦੇ ਉਧਰ ਸਾਡੇ ਬੋਲਦੇ ਜੋੜੇ ਨਾਲ ਸਾਡੇ ਦਲਜੀਤ ਦੋਣੀ ਮਨਦੀਪ ਦੋਣੀ ਸਾਰੇ ਵੀ ਖੁਸ਼ ਹੈ ਪਾਤਸ਼ਾਹ ਦੀ ਕਿਰਪਾ ਹੋ ਗਈ ਹੈ ਕਿ ਲੱਖ ਖੁਸ਼ੀਆਂ ਪਾਤਸ਼ਾਹ ਜਾਂ ਜੇ ਸਤਿਗੁਰ ਨਜ਼ਰ ਕਰੇ ਲਖਨੂਰ ਪਿੰਡ ਦਾ ਕੀਤਾ ਅਗਲੀ ਕਬੱਡੀ ਪਾਉਣ ਦੇ ਲਈ ਵਜਿਆ ਹੋਇਆ ਇੱਧਰ ਦੇਖਾਂਗੇ ਕੋਟ ਕਰੋੜ ਵਾਲਾ ਫੈਸਲਾ ਕਰਦਾ ਹੈ ਕਿ ਨੰਬਰ ਭਰਾਵੀ ਦੇ ਹਿੱਸੇ ਦੇ ਵਿੱਚ ਹੈ ਨੰਬਰ ਇਸ ਨੌਜਵਾਨ ਦੇ ਹਿੱਸੇ ਦੇ ਵਿੱਚ ਹੈ ਆਪਾਂ ਵੱਡਾ ਧੰਨਵਾਦ ਕਰਾਂਗੇ ਰਾਜਾ ਆਸਟ੍ਰੇਲੀਆ ਨਾਲ ਸਾਡਾ ਵੀਰ ਗੁਰਵਿੰਦਰ ਕਨੇਡਾ ਗੁਰਸੇਵ ਕਨੇਡਾ ਰੂਪ ਸਿੰਘ ਜੀ ਯੂਐਸਏ ਪ੍ਰਿਤਪਾਲ ਸਿੰਘ ਜੀ ਕਨੇਡਾ ਵਾਲੇ ਵੱਡਾ ਧੰਨਵਾਦ ਜਸਵੰਤ ਸਿੰਘ ਜੀ ਉਹਨਾਂ ਦੀ ਭਤੀਜੀ ਦਾ ਹੈ ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਲਈ 11,000 ਰੁਪਏ ਦੇ ਐਲਾਨ ਕੀਤੇ ਹੈ ਖੁਸ਼ਿਆ ਵਾਲਿਆ ਬਚ ਗਏ ਨੌਜਵਾਨਾਂ ਖੁਸ਼ਿਆ ਵਾਲਿਆ ਬਚ ਗਏ ਬਹੁਤ ਤਕੜਾ ਮੈਚ ਖੇਡਿਆ ਜਾ ਰਿਹਾ ਬਾਂਦਰ ਡੋਰ ਵਾਲਾ ਬਣਾਈ ਜਾਂਦਾ ਹੈ ਬਾਂਦਰ ਡੋਰ
ਖੇਡਦਾ ਏ ਹਾਂ ਕਦਰ ਵੀ ਕਹਿੰਦੇ ਆ ਕਿ ਪੰਜਾਬ ਦੇ ਮੈਦਾਨਾਂ ਦੇ ਵਿੱਚ ਚੜਦਾ ਹੈ ਜੀ ਇਹ ਹੁਣ ਜੱਫਾ ਲਾਇਆ ਹੈ ਉਹਨਾਂ ਬਾਂਦਰ ਡੋਲਦਾ ਇਧਰਲੇ ਪਾਸੇ ਵੇਖੋ ਬਾਉਂਡਰ ਗੱਭਰੂ ਗੋਲ ਜੰਮੇ ਪੱਟ ਰਹੀ ਵਾਲਾ ਕਬੱਡੀ ਪਾਉਂਦਾ ਹੈ ਸਾਹਮਣੇ ਫੈਸਲਾ ਵੇਖੋ ਕੋਰਟ ਕੋਰਟ ਦੇ ਗੀਤੇ ਦਾ ਹੈ ਪੁਆਇੰਟ ਭਾਗੀ ਦੇ ਹਿੱਸੇ ਹੈ ਕਿ ਵਿੱਚ ਜਵਾਬ ਦੇ ਮਾਨਾ ਪੈਂਦਾ ਤੀਰ ਦੀ ਕੰਧ ਬਈ ਨਾਲੇ ਲਾਉਣੀ ਪੈਂਦੀ ਮੇਰ ਤੇ ਨਾਲੇ ਕੰਧ ਬਈ ਫਿਰ ਕੱਚੀਆਂ ਪਈਆਂ ਉੱਤੇ ਰੇਸ ਲਗਾਉਣੀ ਪੈਂਦੀ ਦੁਨੀਆ ਜਿਹੜੀ ਹੁੰਦੀ ਫੈਨ ਫੈਨ ਬਣਾਉਣੀ ਪੈਂਦੀ ਹੈ ਦੁਨੀਆ ਜਿਹੜੀ ਹੁੰਦੀ ਫੈਨ ਫੈਨ ਬਣਾਉਣੀ ਪੈਂਦੀ ਹੈ ਦੱਸ ਆਪਣੇ ਬਣਾਉਣੇ ਵਾਲੇ ਜਗਮੀਤ ਸਿੰਘ ਦੀ ਪਾਈ ਹੋਈ ਵੱਡੀ ਇੱਕ ਪਾਸੇ ਬੰਦ ਲੋੜ ਵਾਲਾ ਪਰ ਗੁਰਜਨ ਸਿੰਘ ਸੰਧੂ ਨੇ ਮਿਲ ਕੇ ਫੈਸਲਾ ਕਰ ਦਿੱਤਾ ਹੈ ਵੀ ਬਣਾਉਣੇ ਵਾਲੇ ਦੇ ਹਿੱਸੇ ਨੰਬਰ ਹੈ ਅਦਰ ਚਰਨਜੀਤ ਕਹਿੰਦਾ ਵੀ 200 ਰੁਪਇਆ ਮੇਰਾ ਤੇ 200 ਰੁਪਇਆ ਪ੍ਰੋਪੇਸ਼ੀ ਪ੍ਰਧਾਨ ਦਾ ਹੋਵੇਗਾ ਤੇ 200 ਰੁਪਇਆ ਦੇ ਗੁਰਜੀਤ ਸਿੰਘ ਦਾ ਹੋਵੇਗਾ 600 ਰੁਪਏ ਦੀ ਕਬੱਡੀ ਹੈ ਜੇਕਰ ਕੱਲਾ ਵਾਲਾ ਜੱਫਾ ਲਾਵੇ ਫਿਰ ਵੀ ਮੇਰੇ 600 ਰੁਪਏ ਦੇ ਪੈਸੇ ਨਾ ਰੁੜਗੇ ਲੱਡੀ ਕੱਲਾ ਵਾਲਿਆ ਉੱਥੇ ਇੱਕ ਜੱਫਾ ਲਾ ਇਸ ਨੌਜਵਾਨ ਨੂੰ ਉਹ ਸਭ ਨੇ ਦੇਖਾਂਗੇ ਪਰ ਇੱਧਰ ਦੇਖੋ ਸਾਰਾ ਟੱਬਰ ਹੀ ਰਹਿ ਗਿਆ ਪਰ ਆਪਾਂ ਸਭ ਨੇ ਦੇਖਾਂਗੇ ਕੱਲਾ ਵਾਲਿਆ ਤੇਰੇ ਲੋਕ ਹੈ ਨਾ ਕਹਿੰਦੇ ਇੱਕ ਜੱਫਾ ਕਿਤੇ ਮੂਹਰੇ ਕੜ ਕੇ ਲਾ ਦੇਵੇ ਤੇ ਪਤਾ ਨਹੀਂ ਕਿੰਨੀ ਕੁ ਮਾਇਆ ਦਿੱਤੀ ਜਾਂਦੀ ਹੈ ਇਸ ਖਿਡਾਰੀ ਨੂੰ ਲੱਖ ਉੱਧਰ ਦੇਖੋ ਸਾਹਮਣੇ ਮਾਣੋ ਕੇ
ਉਹਨਾਂ ਸਾਡੇ ਵੀਰਾਂ ਦੇ ਵੱਲੋਂ ਹੈ ਪੁਗਰ ਪਗਰ ਕੇ ਆਪਣਾ ਪ੍ਰਾਪਤ ਕਰ ਲਓ ਪੰਜ ਪੰਜ ਸੌ ਰੁਪਇਆ ਸਰ ਕੇਵਲ ਸਿੰਘ ਜੀ ਸੰਧੂ ਸਾਹਿਬ ਜੋਗੇ ਵਾਲਿਆਂ ਦਾ ਹੈ ਉਹ ਵੀ ਗੁਰਦੇਵ ਸਿੰਘ ਜੀ ਪ੍ਰਧਾਨ ਸਾਹਿਬ ਉਹਨਾਂ ਦੇ ਕੋਲੇ ਮਾਇਆ ਦੇਣਗੇ ਪਰ ਧੰਨਵਾਦ ਕਰਾਂਗੇ ਸਾਰੇ ਸੱਜਣਾਂ ਦਾ ਬਹੁਤ ਵੱਡਾ ਮਾਣ ਹੈ ਆ ਗਿਆ ਭਾਜੀ ਟੀਮਾਂ ਬਿਲਕੁਲ ਆ ਗਿਆ ਕੋਈ ਗੱਲ ਨਹੀਂ ਇਸ ਤੋਂ ਬਾਅਦ ਫਾਈਨਲ ਮੈਚ ਹੋਣਾ ਉਸ ਤੋਂ ਬਾਅਦ ਅਮਰ ਚੰਦ ਪੁਰਾਣਾ ਅਮਰ ਚੰਦ ਪੁਰਾਣਾ ਗਰਾਊਂਡ ਵਿੱਚ ਆਵੇ ਅਮਰ ਚੰਦ ਪੁਰਾਣਾ ठीक है जी साढ़े बीस या इक्की फाइनल मैच होना है टीम नोट कर लें डगोर वाले की टीम आया ला लगे उधर चाह के लंगर भी कहते शासन जिन्होंने छगने हैं आप धन्यवाद करा वैसे तो हम टाइम जरा तेन पता कि होया गया हाँ बहुत धन्यवाद बाबा जी कोई गल नहीं भी अपना टाइम देवे आप मैच जल्दी शुरू करा दे खेल के मैदान फाइनल मैच कबड्डी 75 किलो इस बाद जोड़ा मैच फाइनल खेडा जाना है 51-44 तकरीबन 1 लाख के अंदर वार की राशि का मैच का शुरू खेलिया जाना है सारे ने आप देख के जाना है आप धन्यवाद करा फिर तो समुचे टूरनामेंट कमेटी का नवाब सिंह जी साढ़े गिल साहब और भाग सिंह जी गिल साहब जिन्होंने 2016 के 21,000 रुपए का ऐलान किया आप बड़ा धन्यवाद करा इस परिवार का संदीप जी भाई जी संदीप जी अपना इधर भाई जी अपना माया के गफे बोले करो जी अपना संदीप भाई जी सीपा सीपे वीर इधर ग्राउंड करो ये वधिया गल नहीं मोटा सा ठीक है कोई गल नहीं बाद चा गल दे भाई गल करांगे हां जी इधर माया के गफे जिहड़े जगमीत दे जफे दे सीगे जी 200 रुपया आओ ਇਹਦੇ ਗਰਾਊਂਡ ਕੋਈ ਜਾ ਕਰਦੇ ਹੁੰਦੇ ਹੋ ਬਾਂਦਰਾ ਵਾਲੇ ਇੱਧਰ ਪਾਸੇ ਆ ਕੇ ਵੀ ਲੈ ਲਓ ਮਾਇਆ ਜੀ ਦੀ ਰਹਿੰਦੀ ਹੈ ਸੋ ਨਾਲ ਅਸੀਂ ਵਿਸ਼ੇਸ਼ ਧੰਨਵਾਦ ਕਰਾਂਗੇ ਅਗਲੀ ਆਪ ਇੱਧਰ ਦੇ ਫਾਇਦਾ ਦੇ ਜੀ ਦੋ ਖੋੜੀਆਂ ਠੀਕ ਹੈ ਜੀ ਠੀਕ ਆ ਕੇ ਤੁਸੀਂ ਗਰਾਊਂਡ ਦੇ ਵਿੱਚ ਮਿਲੋ ਉਹਨਾਂ ਨੂੰ ਦੋਨਾਂ ਟੀਮਾਂ ਨੂੰ ਪ੍ਰਬੰਧਕਾਂ ਨੂੰ ਬੇਨਤੀ ਹੈ ਸਰਗੁਰ ਸਿੰਘ ਬਲਵੀਰ ਸਿੰਘ ਜੀ ਸੰਧੂ ਸਾਹਿਬ ਨੰਬਰਦਾਰ ਸਰ ਕੇਵਲ ਸਿੰਘ ਜੀ ਯੂਕੇ ਜਗਦੀਸ਼ ਸਿੰਘ ਜੀ ਯੂਕੇ ਬੌਬੀ ਯੂਕੇ ਇਹਨਾਂ ਵੱਲੋਂ ਵੀ 30,000 ਰੁਪਇਆ ਦਿੱਤਾ ਜਾਣਾ ਹੈ 2016 ਦੇ ਸੱਚੇ ਪਾਤਸ਼ਾਹ ਲੰਬੀ ਉਮਰ ਬਖਸ਼ੇ ਦਾ ਪਰਿਵਾਰਾਂ ਨੂੰ ਅਬਦੁਲ ਸਰਦਾਰ ਸਿੰਘ ਜੀ ਬੱਲ ਕਨੇਡਾ ਮਨਸੂਰ ਦੇਵਾ 21,000 ਰੁਪਏ ਦਾ ਐਲਾਨ ਕਰਦੇ ਨੇ ਸਰਗੁਰ ਸ੍ਰੀ ਹਰਬੰਸ ਸਿੰਘ ਜੀ ਅਰਸਾ ਦੇ ਬਹੁਤ ਹੀ ਸਤਿਕਾਰਯੋਗ ਨੇ ਬਾਈ ਜਸਵੰਤ ਸਿੰਘ ਜੀ ਜਿਨ੍ਹਾਂ ਦੀ ਭਤੀਜੀ ਨਵਦੀਪ ਕੌਰ ਕਨੇਡਾ ਦੇ ਵਿੱਚ ਬੈਠੇ ਹੈ 11,000 ਰੁਪਇਆ ਇਹਨਾਂ ਨੂੰ ਦਿੱਤਾ ਜਾਣਾ ਹੈ ਆਪਾਂ ਧੰਨਵਾਦ ਕਰਾਂਗੇ ਮਹਿਤਾਬ ਸਿੰਘ ਜੀ ਬਾਰ ਸਾਹਿਬ ਬਹੁਤ ਵੱਡਾ ਧੰਨਵਾਦ ਹੈ ਇੱਧਰ ਜਗਬੋਰ ਸਿੰਘ ਜੀ ਸਨ ਹਰਮੰਦਰ ਸਿੰਘ ਜੀ ਕਵੈਤ ਵਾਲੇ 5,000 ਰੁਪਇਆ ਦੇਣਗੇ ਮਲਕੀਤ ਸਿੰਘ ਜੀ ਫੌਜੀ ਬਣਾਵੇ ਵਾਲੇ 3100 ਰੁਪਏ ਦੇ ਯੋਗਦਾਨ ਪਾਉਣਗੇ ਸੱਚੇ ਪਾਤਸ਼ਾਹ ਲੰਬੀ ਉਮਰ ਬਖਸ਼ੇ ਹਾਂਜੀ ਭਾਜੀ ਸਾਡਾ ਮੈਂ ਰਲ ਕੇ ਨਹੀਂ ਕਾੜ ਕੇ ਲੱਗੇਗਾ ਠੀਕ ਆ ਨਹੀਂ ਰਲ ਕੇ ਖੇਡਦੇ ਬਈ ਸੌਂ ਖਾ ਕੇ ਸੌਂ ਖਾ ਕੇ ਕਿੰਨੇ ਬਾਤ ਬਾਤ ਲਓ ਮੈਚ ਦਰਸ਼ਕ ਵੀਰੋ ਬਹੁਤ ਤਕੜਾ ਨਹੀਂ ਲੱਗਾ ਲਓ ਸੌ ਖਵਾਈ ਜਾ ਰਹੀ ਹੈ ਦੋਨਾਂ ਟੀਮਾਂ ਨੂੰ ਕਿਉਂਕਿ ਵਿਸ਼ਵਾਸ ਜਿਹੜਾ ਹੈ ਦੋਨਾਂ ਟੀਮਾਂ ਨੇ ਦੇ ਦਿੱਤਾ ਹੈ ਲਓ ਖੇਡ ਦੇ ਮੈਦਾਨ ਦੇ ਵਿੱਚ ਦੇਖਿਆ ਮੈਚ ਬਹੁਤ ਤਕੜਾ ਮੁਸੀਬਤਾਂ ਦੀ ਟੀਮ ਲਹਿੰਦੇ ਵਾਲੇ ਪਾਸੇ ਹੈ ਚੜ੍ਹਦੇ ਵਾਲੇ ਪਾਸੇ ਦੇ ਖੇਡ ਖੇਡ ਦੇ ਮੈਦਾਨ ਦੇ ਵਿੱਚ ਜਿਹੜੇ ਕਿਹੜੀ ਟੀਮ ਹੈ ਪਹਿਲੀ ਕਬੱਡੀ ਲਓ ਦੇਖੋ ਗੁਰਦਾਸ ਸਿੰਘ ਰੋਜ਼ਗਾਰ ਪਾਓ ਪਹਿਲੇ ਪਾਇਆ ਹੋਇਆ ਹੈ ਔਰ ਖੇਡ ਦੇ ਮੈਦਾਨ ਵਿੱਚ ਪਟਾਕੇ ਪੈਂਦੇ ਹੈ ਕਾਕੇ ਖੇਡਦੇ ਆ ਤੇ ਦਿਲ ਧੱਕ ਧੱਕ ਕਰਦਾ ਹੈ ਜਦ ਦੇਖੀਏ ਖੇਡ ਦੇ ਮੈਦਾਨ ਵਿੱਚ ਨੌਜਵਾਨ ਰੇਡਰ ਨੂੰ ਜਾਫੀ ਫੜਦਾ ਹੈ ਇੱਧਰ ਦੇਖੋ ਖੇਡ ਦੇ ਮੈਦਾਨ ਵਿੱਚ ਲਾਈ ਹੋਈ ਕਬੱਡੀ ਬਾਬਾ ਸੁਖਦੇਵ ਸਿੰਘ ਜੀ ਮੁੱਖ ਸੇਵਾਦਾਰ ਜੋ ਗੁਰੂ ਘਰ ਦੇ ਦੋਨਾਂ ਟੀਮਾਂ ਦੇ ਲਈ
ਕਹਿੰਦੀ ਭਾਈ ਆ ਦੋਨਾਂ ਟੀਮਾਂ ਨੂੰ ਆਪਾਂ ਮਾਇਆ ਦੇ ਦੇਣੀ ਹੈ ਪਾਣੀ ਵਾਲਿਆ ਤੇਰਾ ਵੀ ਧੰਨਵਾਦ ਹੈ ਸਾਡੇ ਵੀਰਾਂ ਵੱਲੋਂ ਲੈਂਦੀ ਵੀਰ ਕਰੀ ਇਸ ਦਾਜਵਾਨ ਦੀ ਗੱਲ ਖੇਡ ਦੇ ਮੈਦਾਨ ਵਿੱਚ ਹੈ ਨਾਲ ਫਾਈਨਲ ਮੈਚ ਦੀਆਂ ਟੀਮਾਂ ਜਲਦੀ ਤੋਂ ਜਲਦੀ ਖੇਡ ਦੇ ਮੈਦਾਨ ਦੇ ਵਿੱਚ ਆ ਜਾ ਇਸ ਤੋਂ ਕਿ ਮੈਚ ਦੇ ਲਈ ਫਾਈਨਲ ਮੈਚ ਦੇ ਲਈ ਕਬੱਡੀ ਉੱਪਰ ਫਾਈਨਲ ਮੈਚ ਦੇ ਲਈ ਬਈ ਬੇਟੀ ਟੀਮ ਜਲਦੀ ਦੇ ਨਾਲ ਖੇਡ ਮੈਦਾਨ ਦੇ ਲਾਗੇ ਪੁੱਜ ਰਹੀ ਆ ਕਿ ਚੜ੍ਹਦੀ ਜਵਾਨੀ ਕੇ ਅਨਸਾਰ ਜੱਟ ਨੂੰ ਆਉਂਦੇ ਯਾਰ ਉੱਪਰ ਇਤਫਾਰ ਜੱਟ ਨੂੰ ਚੜ੍ਹਦੀ ਜਵਾਨੀ ਕੇ ਅਨਸਾਰ ਜੱਟ ਨੂੰ ਇਧਰਲੇ ਪਾਸੇ ਵੇਖੋ ਸਾਲਾਂ ਵਾਲੇ ਢੇਰ ਅੱਜ ਧਰਤਰ ਦਾ ਪਤਾਲਾ ਬੈਰ ਜੀ ਦੀ ਯਾਦ ਵਿੱਚ ਲੱਗੀ ਆ ਛਤਰੇ ਪਿੰਡ ਦੇ ਵਿੱਚ ਇਧਰਲੇ ਪਾਸੇ ਅਮਰ ਦਾ ਕਹਿੰਦੇ ਚੰਦਪੁਰ ਵਾਲਾ ਪਿੰਡ ਹੈ ਚੰਦਪੁਰ ਵਾਲਾ ਪਿੰਡ ਹੈ ਇਹ ਗੱਭਰੂ ਨੇ ਵੀ ਕਹਿੰਦੇ ਕਿ ਲੈ ਲੈ ਸੀੜੀ ਜਿੱਤੀ ਹੈ 75 ਕਿਲੋ ਵਜਦੀ ਕਬੱਡੀ ਦਾ ਇਹ ਸਟਾਰ ਇਧਰਲੇ ਪਾਸੇ ਵੇਖੋ ਬਾਊਰਵਾਦੀ ਕੀਤੀ ਸੀ ਟਰਾਈ ਉਧਰਲੇ ਪਾਸੇ ਪੁੱਠੀ ਪੈ ਗਈ ਹੈ ਪੁੱਠੀ ਪੈ ਗਈ ਹੈ ਤੇ ਗੱਲ ਕਸੂਤੀ ਬਣੀ ਪਈ ਹੈ ਵਾਇਰ ਜਿਹੜਾ ਇਸ ਦੇ ਜਾਫੀ ਦੇ ਹਿੱਸੇ ਜੁੜਦਾ ਹੋਇਆ ਹੈ ਇੱਕ ਕਿੱਧਰ ਪਾਸੇ ਦੇ ਬਾਬੇ ਗੁਰਦਾਸ ਦੀਆਂ ਗੱਲਾਂ ਹੁੰਦੀਆਂ ਕਿ ਰੋਟੀ ਹੱਕ ਦੀ ਖਾਈ ਭਾਵੇਂ ਬੂਟ ਮਾਲਸ਼ਾ ਕਰੀਏ ਇਧਰਲੇ ਪਾਸੇ ਇੱਕ ਕਬੱਡੀ ਦਾ ਗੁਰਦਾਸ ਵੇਖੋ ਲਾਉਂਦਾ ਕਬੱਡੀ ਪਾਉਂਦਾ ਹੋਇਆ ਫਿਰ ਮੈਦਾਨ ਦੇ ਵਿੱਚ ਉੱਧਰ ਚਿੜਕ ਦੀ ਗੱਲ ਕਬੱਡੀ ਦੇ ਮਹਾਰਥੀਆਂ ਦਾ ਪਿੰਡ ਹੈ ਚਿੜਕ ਪਿੰਡ ਸੁੱਖੇ ਹੋਣਾ ਵੀ ਫਰੈਜਰ ਵੈਲੀ ਕਬੱਡੀ ਕਲੱਬ ਦੇ ਲਈ ਵੱਡੀ ਵੇਡ ਹੈ ਇੱਟ ਹੋਈ ਵੱਡੀ ਹੋਈ ਯਾਦ ਕਬੱਡੀ ਕਲੱਬ ਦੇ ਲਈ ਵੱਡੀ ਵੇਡ ਹੈ ਇਹ ਹੈ ਨੌਜਵਾਨ ਬਿਰੂ ਧੂੜ ਗੋਡੀ ਆ ਜੈਲੇ ਹੋਣਾ ਦੇ ਪਿੰਡ ਦਾ ਇਧਰਲੇ ਪਾਸੇ ਅਗਲੀ ਕਬੱਡੀ ਬਿਰੂ ਧੂੜ ਗੋਡ ਰਸੀ ਪਿੰਡ ਹੈ ਮੰਡੀ ਰਿਹਾਲ ਸਿੰਘ ਵਾਲਾ ਦੇ ਲਾਗੇ ਹੋਣੇ ਦੇ ਪਿੰਡ ਦਾ ਨੌਜਵਾਨ ਵੇਖੋ ਇਸ ਸਮੇਂ ਕਹਿੰਦੇ ਧੂੜ ਗੋਡ ਰਸੀ ਦੇ ਨੱਤੀ ਗੀਤਕਾਰ ਹੈ ਇਧਰਲੇ ਪਾਸੇ ਪੈਂਦੀ ਕਬੱਡੀ ਦੂਸਰੇ ਪਾਸੇ ਮਸੀਸਾਂ ਵਾਲਾ ਇੱਕ ਉਹਦੇ ਦੇ ਲਾਗੇ ਹੋਦਾ ਮੁਕਾਬਲਾ ਉੱਪਰ ਖੜੀ ਹੈ ਗੁਰਚਾ ਦੇ ਸੁਨੇਹਰੀ ਦੀ ਮਾਈਕ ਵੇਖ ਰਹੇ ਹੋ ਅਗਰ ਸਾਡੇ ਰਾਜਾ ਜੀ ਆਸਟ੍ਰੇਲੀਆ ਵਾਲੇ ਰਵਿੰਦਰ ਕਰੇਡਾ ਗੁਰਸ਼ੇਖ ਕਰੇਡਾ ਮਨਜੀਤ ਸਿੰਘ ਜੀ ਬਿਜਲੀ ਵਾਲੇ ਕਹਿੰਦੇ ਹੈ ਵੀ ਆਪਾਂ ਜਿੰਨੇ ਚਿਰਕ ਵਾਲਾ ਰਸਤੇ ਲਾਉਣਾ ਹੈ ਉਹਨੇ 200 ਰੁਪਏ ਦੇ ਵਾਲ ਕੀਤੇ ਜਾਣੇ ਹੈ ਲੈਦੀ ਬਾਈ ਦੇਖਦਾ ਰਾਜਾ ਖੇਡ ਦੇ ਮੈਦਾਨ ਵਿੱਚ ਇੱਕ ਪਾਸੇ ਚਿਰਕ ਵਾਲਾ ਕਮਾਲ ਕਰੀ ਜਾਂਦਾ ਹੈ ਪਰ ਇੱਧਰ ਦੇਖੋ ਬਿੱਲਾ ਨੌਜਵਾਨ ਹੈ ਆਪਣੀ ਟੀਮ ਦੇ ਸੇ ਬਹੁਤ ਫਟਾ ਦੌੜਦਾ ਹੋਇਆ ਲਓ ਸਾਹਮਣੇ ਕਮੰਦੀ ਪਾਈ ਹੋਈ ਕਬੱਡੀ ਹੈ ਖੇਡ ਦੇ ਮੈਦਾਨ ਵਿੱਚ ਨਾਲ ਸਾਡਾ ਵੀਰ ਗੁਰਵਿੰਦਰ ਉਧਰ ਬੈਠਾ ਪੰਜ ਉਂਗਲਾਂ ਖੜੀਆਂ ਕਰ ਦਿੱਤੀਆਂ ਕਹਿੰਦਾ ਬਾਈ 200 ਰੁਪਇਆ ਨੇ ਹੁਣ ਤੇ 500 ਰੁਪਇਆ ਲਾ ਦੇ ਆਹ ਸਾਹਮਣੇ ਦੇਖੋ ਅਮਨ ਨੌਜਵਾਨ ਨੰਬਰ ਲੈ ਕੇ ਵਾਪਸ ਮੁੜਦਾ ਹੋਇਆ ਲਾਦੀ ਵੀ ਪਿਆ ਤੇ ਉਹ ਜੋ ਫਾਲਾ ਵੇ 500 ਰੁਪਇਆ ਤੇਰੇ ਲਈ ਵਾਰ ਫਰਮਾ ਰੋਣਾ ਹੈ ਉਧਰ ਦੇਖੋ ਗੁਰਦਾਸ ਜੀ ਪਾਈ ਹੋਈ ਕਬੱਡੀ ਖੇਡ ਦੇ ਮੈਦਾਨ ਵਿੱਚ ਕਿ ਜਿਹੜਾ ਕਰਦਾ ਮੈਦਾਨ ਵਿੱਚ ਕਹਿ ਰੱਖਦੇ ਉਹੀ ਕਰਦਾ ਜਹਾਜ਼ਾਂ ਵਿੱਚ ਸ਼ਾਇਰ ਇਧਰਲੇ ਪਾਸੇ ਪਹਿਲੋਂ ਧੂੜ ਗੋਡੀਆਂ ਵੇਖੋ ਗੁਰਨਾਮ ਕਾਮੇ ਹੋਣਾ ਦੇ ਪਿੰਡ ਦਾ ਸ਼ਹਿਬਾਜ਼ ਹੋਣਾ ਦੇ ਪਿੰਡ ਦਾ ਡੀਸੀ ਹੋਣਾ ਦੇ ਪਿੰਡ ਦਾ ਕਿ ਧੂੜ ਗੋਡੀਆਂ ਲੱਗਿਆ ਭਾਬੀ ਤੇਰੇ ਪਿੰਡ ਪਟਵਾਰੀ ਕਦੇ ਮਰਹੂਮ ਗੁਰਵਿੰਦਰ ਢਿੱਲੋਂ ਨੇ ਗੱਲ ਕੀਤੀ ਹੈ ਆਉਂਦਾ ਮੁੰਡਾ ਵੇਖੋ ਭੱਜਿਆ ਇਧਰੋਂ ਧੂੜ ਗੋਡ ਵਾਲਾ ਇਸ ਵੇ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਇਧਰ ਅਗਲੀ ਕਬੱਡੀ ਨੌਜਵਾਨ ਗੱਭਰੂ ਦੀ ਵੇਖੋ ਕਬੱਡੀ ਪਾਉਂਦਾ ਹੋਇਆ ਇਸ ਵੇ ਨੌਜਵਾਨ ਦੀ ਪਾਈ ਹੋਈ ਰੇਡ ਉਧਰ ਪੰਜਾਬ ਲਾਈਵਾਂ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਮੈਚ ਖੇਡਿਆ ਜਾ ਰਿਹਾ ਬਾਈ ਰਾਜੇ ਖੇਡ ਦੇ ਮੈਦਾਨ ਦੇ ਵਿੱਚ ਅਗਰ ਗੁਰਚਰਨ ਸਾਡਾ ਵੀਰ ਯੂਐਸਏ ਦੇ ਵਿੱਚ ਨਾਲੇ ਟਰੱਕ ਚਲਾਈ ਜਾਂਦਾ ਤੇ ਨਾਲੇ ਕਬੱਡੀ ਦਾ ਸਵਾਦ ਲਈ ਜਾਂਦਾ ਦਲਜੀਤ ਸਿੰਘ ਦਾ ਸਿੱਧੀਆਂ ਤਾਰਾਂ ਜੁੜੀਆਂ ਹੋਈਆਂ ਨੇ ਬਹੁਤ ਵੱਡੇ ਮਾਣ ਹੈ ਸੱਚੇ ਪਾਤਸ਼ਾਹ ਲੰਬਿਆਂ ਵਾਲਾ ਬਖਸ਼ੇ ਦਾ ਪਰਿਵਾਰਾਂ ਨੂੰ ਲਓ ਦੇਖੋ ਖੇਡ ਦੇ ਮੈਦਾਨ ਵਿੱਚ ਸੋਹਣਾ ਮੈਚ ਕਬੱਡੀ ਦਾ ਖੇਡਿਆ ਜਾ ਰਿਹਾ ਆ ਵੀ ਬਾਈ ਲਓ ਦੇਖੀਏ ਖੇਡ ਦੇ ਮੈਦਾਨ ਵਿੱਚ ਨੌਜਵਾਨ ਬੰਦਾ ਅਗਲੀ ਕਬੱਡੀ ਵੇਖੋ ਨੌਜਵਾਨ ਗੱਭਰੂ ਇਸ ਵੇ ਕਬੱਡੀ ਪਾਉਣ ਦੇ ਲਈ ਖੇਡ ਬਲਾ ਦੇ
से जुड़ चुके हैं, जाति के हिस्से जुड़ता है। अमली कबड्डी के माइक के गुरजर सुरेंद्र जी जी बहुत बड़ा धन्यवाद करांगे अपना साडे एनआरए परिवारों का जेडे बहुत बड़े नाम दे रहे ने आज दे इस कबड्डी दे 75 किलो दे मैचों दे विच फर्स्ट ते सेकंड रहने वाली टीम दे लई दल लक्ष्मण सिंह जी संधू साहब इन्हां दा परिवार अमन संधे लखा यूएसए पवन यूएसए 21000 रुपया दा बोलता जा रहा है सच्चे पातशाह लंबिया बल बख्शे अपने स्वर्गवासी बेंत सिंह जी सबका सरपंच साहब दे परिवार वालों सेकंड प्राइज जिहड़ा है वड्डी 75 किलो दे लई है आपां वड्डा धन्नवाद करांगे लो सामने गुरदास जी भाई होई वड्डी खेड दे मैदान दे विच कि बापू कहिंदा खेड दे पा शेर बन के दिखा दे हुण कबड्डी दा प्लेयर बन के रिश्तेदार यार बोली मान कर दे हुण बिना कोई नहीं जे शेर हो जांदा पुत्तर दा नावा दे कबड्डी खेड दे ना उच्चा हो जे सारे खारदार दा पुत्त ये ना बाबा दे कबड्डी खेड के ना उच्चा हो जे खारदार दा इधरले पासे देखो पैसी कबड्डी बाउल वर्ग कबड्डी के ऊपर वेखो कि चंगिया खा खुराकों मेहर तो लाउनी पड़ती है इश्क मुश्क तो यारो अख बचाउनी पड़ती है कि पैदियां ने कदे कदे पूरियां पूरियां पिछे लड़ लड़ के हुंदियां ने मशहूरियां मोड़ा उत्ते खड़ खड़ के एक करना पवे शरीर जिवें कहना सुनियार दा फेर लगे अगे बाद मिले सार दा फेर लगे अगे उसके बाद मिले सार दा फेर लगे आ गया रुतबा बड़े सार दा बस सामने देखो फेर दे नाम विच इक पासे नौजवानी पाई हुई वड्डी भरियां जफा खेड के मैदान में लैदी दलजीत सिंह अज ते मुबारकबाद है साडे गुरदेव सिंह जी प्रधान साहब यादवंदर सिंह जी बब्बू साडे वाइस प्रधान ने दलजीत सिंह जी खजाना मंत्री मनजीत सिंह जी साडे शहत्तर साहब गुरप्रीत सिंह जी सहायक खजाना मंत्री ने नाल साडे दिलबाग सिंह जी मैंबर साहब अंग्रेज सिंह जी काला अमनदीप पामणा कमलजीत सिंह जी क्लब मैंबर नार सिंह जी बाछ नसीब सिंह जी संधू साहब का बहुत बड़ा धन्यवाद है सामने अमन नंबर लगे वापस मुड़ा होया भी पुत्रा कबड्डी बिले की कबड्डी करी सराजवान की गल कबड्डी पौधा हुआ है बिले की माई हुई रेड़ हूं वेख रहे धीरे कहते नौजवान यात्री भी की हुई राय के देखो लग गई कैची पुआड़ जरा इस वे जाती के हिस्से के लिए जुड़ता हुआ है इधरले पासे पुआड़ जरा नौजवान गभरू ने अपनी टीम के इतने जोड़ता है कबड्डी और टीमां जल्दी के नाल खेड मैदान के लागे पुजनी चाहिए जिवें जिवें असीं टीमां नूं कॉल करते हैं मेरे वीर उधरले पासे धूड़ गोटियां वेखो बिधरू इस वे भज्जिया जा रहा है पॉइंट जिहड़ा अपनी टीम के हिस्से दे विच लखा जिहा के जोड़ गया है नौजवान पा भी कबड्डी अगली पैसी रेड कि ना जग दे बलौना नहीं सुखाला ना जग दे बलौना नहीं सुखाला उधरले पासे वेखो मुंडा इक पासे बाबू राजमली दी धरती कि सुन लै साहो पिंड दी धीए बचपन दे वेखे बड़े गुगे इक पासे साहो के वाह जाफी वेखो एड्डी खीर से बन गया दलिया देखो सामने खेड के मैदान में पैंती हुई कबड्डी 200 रुपया जाफी दे लई है रविंदर सिंह जी कनेडा वाले बहुत बड़ा धन्यवाद करांगे एड्रेस दा लक्ष्मण सिंह जी संधू साहब अमन संधू साडा वीर लखा यूएसए पवन यूएसए जिन्हां वल्लों 21000 दित्ता जा रहा है सच्चे पातशाह लंबिया बल बख्शे लो सामने पाई हुई कबड्डी खेड के मैदान में देखांगे कि जिवें सिद्धी दे विचों पैदा होर होती एमए तुरदियां गल्लां इत्थे रहदियां ने जदों जाबर कोई जनता ते जुल्म करदा उदों पीरां दियां तेगां करांदियां ने इक इक लाख दो लखां दा हार बणदा कौमां नाल कुर्बानियां बणदियां ने बच्चे शेर नहीं दे दोस्तो बहुत होंदे पर बब्बर शेर शीरियां बब्बर शेर शीरियां इक ही जरदियां ने अज झगड़िया दे विच रौनकां लगियां होईआं इधरले पासे देखो पई हुई कबड्डी कि रंग वालों बाखी हुई रात होंगी है हिम्मत मिलती सगात होंगी है जोर तो हरेक पूरा लाना मिले पर अखा मेरे रोकता निराली शान का पुत जिले कबड्डी खानदान का पुत जिला बाबा ने कबड्डी खेल दे लगी देखना सामने देख लें उधर कराला सारा वीर कनेडा ने बैठे
ਪੰਜਾਬੀ ਦਾ ਬੋਲਾ ਤੋਂ ਭੇਜਦੇ ਹੈ ਸੱਚੇ ਪਾਤਸ਼ਾਹ ਲੱਭਿਆ ਬਰਾ ਬਖਸ਼ੇ ਇੱਧਰ ਅਮਨ ਸਤਪੁਰਾਣੇ ਦੀ ਧਰਤੀ ਦਾ ਅਗਲੀ ਉਡਾਨ ਭਰਦਾ ਹੋਇਆ ਖੇਡ ਦੇ ਮੈਦਾਨ ਵਿੱਚ ਆਪਾਂ ਤੱਕਾਂਗੇ ਰਾਜਵਾੜ ਦੀ ਪਾਈ ਹੋਈ ਕਬੱਡੀ ਔਰ ਅੱਧਰ ਸਾਹਮਣੇ ਦੇਖੋ ਅੱਗੇ ਚਾਰ ਜਾਫੀ ਹੈ ਲੜਾਈ ਵਾਲਿਆ ਦੇਖ ਲੈ ਸਾਹਮਣੇ ਰਾਜਵਾੜ ਦਾ ਸਰੀਰ ਕਮਾਇਆ ਹੋਇਆ ਅੱਧਰ ਮਹਤਾਬ ਸਿੰਘ ਜੀ ਬਹੁਤ ਵੱਡਾ ਧੰਨਵਾਦ ਕਰਾਂਗੇ ਬਾਹਰ ਸਾਬੜਾ ਦਾ ਔਰ ਸਾਹਮਣੇ ਪਾਈ ਹੋਈ ਕਬੱਡੀ ਦਿਲਬਾਗ ਸਿੰਘ ਟੇਡਾ ਕਰਕੇ ਬਣਾਉਣੀ ਆ।
ਬਾਈ ਜੀ ਇੱਕ ਸ਼ੇਰ ਗਾਉਣ ਲੱਗਿਆ ਥੋੜਾ ਜਿਹਾ ਧਿਆਨ ਦੇਣਾ ਵੀਰੇ ਮੇਰਾ ਬਾਈ ਸੁੱਖਾ ਚਤਰਿਆਂ ਵਾਲਾ ਤੇ ਰਾਜੂ ਤੇ ਜਗਵੀਰ ਆਪਣਾ ਬਾਈ ਤੇ ਪੰਮਾ ਤੇ ਆ ਭਾਊ ਸ਼ਿਆਦੀ ਵਾਲਾ ਤੇ ਮੰਨੂ ਪਿਪਲੀ ਵਾਲਾ ਬਾਈ ਜੇ ਸ਼ੇਰ ਵਧੀਆ ਲੱਗਿਆ ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ ਕਹਿੰਦਾ ਬਾਈ ਜਿੱਥੇ ਮਰਜ਼ੀ ਜਾਵੜਾ ਹਰ ਬੰਦਾ ਛੇਤੀ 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 ਕਰਦਾ ਕਹਿੰਦਾ ਨਾ ਕਰ ਛੇਤੀ ਛੇਤੀ ਤੈਨੂੰ ਖਾ ਜੂਗੀ ਤੇਰੀ ਕੀਤੀ ਛੇਤੀ ਤੇਰੇ ਮੂਹਰੇ ਆ ਜੂਗੀ ਕਹਿੰਦਾ ਬੱਸਾਂ ਵਿੱਚ ਵੀ ਛੇਤੀ ਛੇਤੀ ਕਾਰਾਂ ਵਾਲਿਆਂ ਨੂੰ ਉਹ ਵਿਆਹ ਵਾਲਿਆਂ ਨੂੰ ਛੇਤੀ ਛੇਤੀ ਬਿਮਾਰਾਂ ਵਾਲਿਆਂ ਨੂੰ ਉਹ ਹਰ ਜਾ ਪਿੱਛੇ ਕਰਦਾ ਰਹਿੰਦਾ ਉਹ ਇੱਕ ਦਿਨ ਤਾਂ ਤੂੰ ਮਰਨਾ ਨਿੱਤ ਕਿਉਂ ਮਰਦਾ ਰਹਿੰਦਾ ਉਹ ਕਿਹੜੀ ਸ਼ੈ ਜੋ ਲੱਭਦਾ ਜਿਹੜੀ ਤੋਰ ਚੜਾ ਦੂਗੀ ਨਾ ਕਰ ਛੇਤੀ ਛੇਤੀ ਤੈਨੂੰ ਖਾ ਜੂਗੀ ਕਹਿੰਦਾ ਉਸ ਵੇਲੇ ਵੀ ਛੇਤੀ ਉਸ ਵੇਲੇ ਵੀ ਛੇਤੀ ਜਦੋਂ ਬੰਦਾ ਮਰਿਆ ਹੁੰਦਾ ਉਹ ਕਹਿੰਦੇ ਛੇਤੀ ਛੇਤੀ ਚੱਕ ਲੋ ਉਸ ਵੇਲਾ ਆਉਂਦਾ ਉਹ ਕਹਿੰਦੇ ਵੱਡੀ ਕੁੜੀ ਨੀ ਆਈ ਉਹਨੂੰ ਕਿਵੇਂ ਪੜਾ ਦਾਂਗੇ ਉਹ ਕਹਿੰਦਾ ਸਮਿਆਂ ਵਿੱਚ ਆਜੂ ਉੱਥੇ ਮੂੰਹ ਖਾ ਦਾਂਗੇ ਕਹਿੰਦਾ ਮੱਖਣ ਬਰਾੜਾ ਜਾਂਦੇ ਹੋਏ ਮੂੰਹ ਨੂੰ ਘਿਓ ਵੀ ਲਾ ਦੂਗੀ ਉਹ ਨਾ ਕਰ ਉਹ ਛੇਤੀ ਛੇਤੀ ਤੈਨੂੰ ਖਾ ਜੂਗੀ ਉਹ ਤੇਰੀ ਕੀਤੀ ਛੇਤੀ ਤੇਰੇ ਮੂਹਰੇ ਆ ਜੂ ਬਾਈ ਵਧੀਆ ਲੱਗਿਆ ਕਿਹੜੀ ਮਾਰ ਦੋ ਕਰੀ ਜ਼ਰੂਰ ਦਾ ਬੱਲੇ ਜਵਾਨਾ ਤੇਰੇ ਬਾਕੀ ਮੱਖਣ ਬਰਾੜ ਦੀਆਂ ਲਿਖੇ ਹੋਈਆਂ ਲੈਣਾ ਸੱਚ ਕਰਕੇ ਦਿਖਾ ਦਿੱਤੀਆਂ ਇਸ ਰਾਜਵਾਨ ਨੇ ਬਹੁਤ ਤਕੜਾ ਮੈਚ ਫਾਈਨਲ ਮੈਚ ਦੀਆਂ ਦੋ ਦੋ ਟੀਮਾਂ ਇੱਕ ਲੱਖ ਰੁਪਏ ਦਾ ਮੈਚ ਖੇਡਿਆ ਜਾਣਾ ਹੈ ਫਾਈਨਲ ਮੈਚ ਗੁਰਜੰਤ ਸਿੰਘ ਜੀ ਤੁਹਾਡਾ ਬਹੁਤ ਵੱਡਾ ਧੰਨਵਾਦ ਹੈ ਆਪਾਂ ਧੰਨਵਾਦ ਕਰਾਂਗੇ ਬਸ ਪਰਮਜੀਤ ਸਿੰਘ ਜੋੜਾ ਦਾ ਸਮੁੱਚੇ ਕਲੱਬ ਦਾ ਪੂਰੇ ਪਿੰਡ ਦਾ ਐਨਆਰਆਈ ਭਰਾਵਾਂ ਦਾ ਜਿਨ੍ਹਾਂ ਨੇ ਇੱਕ ਰੁਪਈਏ ਤੋਂ ਲੈ ਕੇ ਲੱਖਾਂ ਰੁਪਇਆ ਇਸ ਕਬੱਡੀ ਦੇ ਕੈਂਪ ਨੂੰ ਦਿੱਤਾ ਹੈ ਸੱਚੇ ਪਾਤਸ਼ਾਹ ਲੰਬੀਆਂ ਬੜਾ ਬਖਸ਼ੇ ਸਾਰੇ ਪਰਿਵਾਰਾਂ ਨੂੰ ਅਗਰ ਸੰਧੂ ਡਿਜੀਟਲ ਸਟੂਡੀਓ ਨਾਲ ਸਾਡੇ ਵੈਲਕਮ ਸੌਰ ਸਰਵਿਸ ਜ਼ੀਰਾ ਔਰ ਪੰਜਾਬ ਲਾਈਵਰ ਦੀ ਟੀਮ ਦਾ ਬਹੁਤ ਵੱਡਾ ਧੰਨਵਾਦ ਹੈ ਜਿਹੜੇ ਪੂਰੀ ਦੁਨੀਆ ਦੇ ਵਿੱਚ ਆਪ ਸਭ ਨੂੰ ਲਾਈਵ ਦਿਖਾ ਰਹੇ ਨੇ ਅਲਦੀਪ ਸਿੰਘ ਜੀ ਬਹੁਤ ਤਕੜਾ ਮੈਚ ਹੋ ਜਿਹੜਾ ਫਾਈਨਲ ਖੇਡਿਆ ਜਾਣਾ ਹੈ ਖੇਡ ਦੇ ਮੈਦਾਨ ਵਿੱਚ ਦੋਨੋਂ ਟੀਮਾਂ ਕਿੱਥੇ ਨੇ ਦੋਨੋਂ ਟੀਮਾਂ ਜਲਦੀ ਤੋਂ ਜਲਦੀ ਖੇਡ ਦੇ ਮੈਦਾਨ ਦੇ ਵਿੱਚ ਆ ਜਾਣਾ ਫਾਈਨਲ ਮੈਚ ਦੇ ਲਈ ਨਾ ਭੁੱਲੀ ਜਾਈ ਹੁਣ ਚੰਗਾ ਕੁਲਦੀਪ ਸਿੰਘ ਆ ਸੰਧੂ ਆਏ ਸੀਗਾ ਪਹਿਲਾਂ ਕਮੇਟੀ ਦਾ ਸੀਗਾ ਮੈਂ ਸਾਡੇ ਕੁਲਦੀਪ ਸਿੰਘ ਜੀ ਸੰਧੂ ਸਾਹਿਬ ਦਾ ਬਹੁਤ ਵੱਡਾ ਧੰਨਵਾਦ ਹੈ ਬਹੁਤ ਵੱਡੇ ਮਾਣ ਹੈ ਸਾਨੂੰ ਇਹਨਾਂ ਤੇ ਪਿਆਰ ਨੇ ਸਤਿਕਾਰ ਨੇ ਉਧਰ ਗੁਰਚਰਨ ਸਿੰਘ ਜੀ ਸਰਪੰਚ ਸਾਹਿਬ ਤੇ ਕਸ਼ਮੀਰ ਸਿੰਘ ਜੀ ਸਰਪੰਚ ਸਾਹਿਬ ਆਪਣੇ ਸਾਰੇ ਮਿੱਤਰਾਂ ਦੇ ਨਾਲ ਪੂਰੇ ਖੁਸ਼ ਹੈ ਧੰਨਵਾਦ ਕਰਾਂਗੇ ਆਪਾਂ ਇਹਨਾਂ ਪਰਿਵਾਰਾਂ ਦਾ ਸੋ ਜਲਦੀ ਦੇਣੋ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਫਾਈਨਲ ਮੈਚ ਦੇ ਲਈ ਜਲਦੀ ਤੋਂ ਜਲਦੀ ਨਾਲ ਗੁਰਵਿੰਦਰ ਸਾਡਾ ਵੀਰ ਸੰਧੂ ਸਾਹਿਬ ਦਾ ਵੱਡਾ ਧੰਨਵਾਦ ਕਰਾਂਗੇ ਫਾਈਨਲ ਮੈਚ ਦੀਆਂ ਦੋਵੇਂ ਟੀਮਾਂ ਗਰਾਊਂਡ ਵਿੱਚ ਆ ਜਾਣ ਕਿਰਪਾ ਕਰਕੇ ਜਲਦੀ ਦੇ ਨਾਲ ਫਾਈਨਲ ਮੈਚ ਦੀਆਂ ਦੋਵੇਂ ਟੀਮਾਂ ਜੱਦੀ ਇਹਦੀ ਬੈਟਰੀ ਚੇਂਜ ਕਰ ਦੇ ਕਿਰਪਾ ਕਰਕੇ ਜਗਤਾਰ ਵੈਲਕਮ ਸਾਊਂਡ ਹੈਲੋ ਚੰਦਰੀ ਚਾਹ ਕਿੱਥੋਂ ਆਈ ਬੈਠੀ ਘਰ ਘਰ ਡੇਰੇ ਲਾਈ ਚੰਦਰੀ ਚਾਹ ਕਿੱਥੋਂ ਆਈ ਬੈਠੀ ਘਰ ਘਰ ਡੇਰੇ ਲਾਈ ਦਿਨ ਵਿੱਚ ਚੌਥੀ ਵਾਰ ਬਣਾਈ ਉਹਨਾਂ ਦੀ ਜੂਣ ਪਟੀਲੇ ਦੀ ਚਾਹ ਤੋਂ ਲੱਗ ਨਿਆਣੇ ਕਾਲੂ ਪੀ ਗਿਆ ਨੀਲੇ ਦੀ ਚਾਹ ਤੋਂ ਲੱਗ ਨਿਆਣੇ ਕਾਲੂ ਪੀ ਗਿਆ ਨੀਲੇ ਦੀ ਦਿਨ ਦੀ ਚਾਹ ਬੰਨਾ ਪੱਟੀ ਪੋਚੀ ਜਾਂਦੀ ਆ ਘਰ ਦੀ ਫੱਟੀ ਨਿਆਣਾ ਤੁਰਿਆ ਰਹਿੰਦਾ ਹੱਟੀ ਜਵਾਬਾਂ ਵਾਤਾ ਰਹਾ ਨੇ ਆਹ ਕੀ ਦੁਨੀਆਂ ਦਾ ਹਾਲ ਫੂਕ ਤੇ ਗੱਭਰੂ ਚਾਹਾਂ ਨੇ ਆਹ ਕੀ ਦੁਨੀਆਂ ਦਾ ਹਾਲ ਫੂਕ ਤੇ ਗੱਭਰੂ ਚਾਹਾਂ ਨੇ ਕਿਹੜਾ ਖੰਡ ਦੀ ਧੜੀ ਲਿਆਉਂਦੀ ਦਿਨੋਂ ਮਹਾਂ ਪੰਜ ਛੇ ਜਾਂਦੀ ਬੇਬੇ ਲੱਤਾਂ ਦੇ ਨਾਲ ਪਾਉਂਦੀ ਰੇਟ ਵਧਾ ਤੇ ਸ਼ਾਹਾਂ ਨੇ ਆਹ ਕੀ ਦੁਨੀਆਂ ਦਾ ਹਾਲ ਫੂਕ ਤੇ ਗੱਭਰੂ ਚਾਹਾਂ ਨੇ ਆਹ ਕੀ ਦੁਨੀਆਂ ਦਾ ਹਾਲ ਫੂਕ ਤੇ ਗੱਭਰੂ ਚਾਹਾਂ ਨੇ ਜਦੋਂ ਲੱਤਾਂ ਤੇ ਜਦੋਂ ਵੱਡਾ ਥੋੜੀ ਮਿਲੇ ਤਾਂ ਬੋਲੇ ਡੱਡਾ ਦਿੰਦੇ ਲੱਗਣ ਕਦੇ ਨੀ ਠੱਕਾ ਜਾਣ ਘੁਮਾਈ ਮੀਟਰ ਨੂੰ ਆ ਕੀ ਨਿੱਕਾ ਕੀ ਵੱਡਾ ਤੇ ਪਹੁੰਚਣ ਲੀਟਰ ਲੀਟਰ ਨੂੰ ਆ ਕੀ ਵੱਡਾ ਕੀ ਨਿੱਕਾ ਤੇ ਪਹੁੰਚਣ ਲੀਟਰ ਲੀਟਰ ਨੂੰ ਜੱਟ ਦੇ ਚੱਕ ਦੇ ਕੰਮ ਗਾਸ਼ਿਆ
ਸਾਡੇ ਤਰਸੇਮ ਕੈਨੇਡਾ ਜੀ ਵੱਲੋਂ ਦਾ ਮਾਨ ਸਨਮਾਨ ਹੈ। ਫਾਈਨਲ ਮੈਚ ਦੀਆਂ ਦੋਵੇਂ ਟੀਮਾਂ ਜਿਹੜੀਆਂ ਗਰਾਊਂਡ ਵਿੱਚ ਪੁੱਜੀਆਂ ਨੇ, ਵਰਿੰਦਰ ਦੇ ਫਾਦਰ ਸਾਹਿਬ ਜਿਨ੍ਹਾਂ ਨੇ ਪਹਿਲੇ ਦੂਜੇ ਮਾਨ ਸਨਮਾਨ ਬਖਸ਼ੇ ਹੈ। ਕਾਸ਼ਿਆ ਨੱਪਦੇ ਕੰਮ ਕਿਵੇਂ ਨੱਪਦੇ, ਗੁੱਸੇ ਨਾਲ ਨੀ ਮਸਲੇ ਹੱਲ ਹੁੰਦੇ, ਗੁੱਸੇ ਨਾਲ ਨੀ ਮਸਲੇ ਹੱਲ ਹੁੰਦੇ ਤੇ ਗੱਲ ਆਖਰ ਪਿਆਰ ਤੇ ਟੁੱਕਦੀ ਹੈ। ਨਾ ਮਸ਼ੂਕ ਮੋੜੇ ਮੁੱਲ ਲੱਗੀਆਂ ਦਾ ਤੇ ਜਿਹੜੀ ਪਲ ਪਲ ਉੱਤੇ ਰੁਸਦੀ ਹੈ। ਭਾਈਆਂ ਵਰਗੀ ਜੱਗ ਦੇ ਸਾਂਝ ਆਈ ਤੇ ਟੋਲੀ ਲਾਗੀ ਯਾਰਾਂ ਦੀ ਪਿੱਛੇ ਘੁੰਮਦੀ ਹੈ। ਹਰੇਕ ਘਰ ਦੇ ਵਿੱਚ ਰੱਬ ਦੇ ਸਮਾਨ ਮਾਪੇ ਤੇ ਦੁਨੀਆ ਪੈਰ ਥੋੜੀ ਪਖੰਡੀਆਂ ਦੇ ਚੁੰਮਦੀ ਹੈ। ਤੇ ਵਾੜੇ ਵਾਲਿਆ ਕਾਸ਼ਿਆ ਤੂੰ ਵੀ ਛੱਡ ਕਿਹੜਾ, ਇਹ ਤਾਂ ਨਿਸ਼ਾਨੀ ਸੱਚੀ ਘਲ ਜੁਗਦੀ ਹੈ। ਗਾਸ਼ਾ ਵੀਰ ਗਰਾਊਂਡ ਕਲੀਅਰ ਕਰ ਦਿਓ। ਬਲਪੇਜ ਜੀ ਸਾਡੇ ਆਖਰੇ ਵੀ ਜੁੱਤੀਆਂ ਵਾਲਾ ਛੇ ਸੁਣਾ ਦਿਓ, ਪਹਿਲਾਂ ਵੀ ਸੁਣਾਇਆ, ਸੁਣ ਲਿਓ ਕਿਰਪਾ ਕਰਕੇ। ਮਾਈਕ ਕਾਸ਼ਿਆ ਨੂੰ ਦੇ। ਹਾਂਜੀ ਵਕੀਲਾਂ ਵਾਲਾ ਪੁੱਜ ਗਈ ਹੈ, ਪਹਿਲਾਂ ਵੀ ਸੁਣਿਆ ਤੇ ਹੁਣ ਵੀ ਸੁਣਾ ਦਿੰਦਾ, ਕਿਉਂਕਿ ਸਾਡੇ ਪ੍ਰਧਾਨ ਸਾਹਿਬ ਮਨਜੀਤ ਬਾਈ ਦਲਜੀਤ ਹੋਰੀ ਕਹਿਣਾ ਨਹੀਂ ਮੋੜ ਸਕਦੇ। ਗਾਸ਼ਿਆ ਨੱਪ ਗਿੱਲੀ ਸੁਣਾ ਕਿਹੜਾ ਰਹਿੰਦਾ ਟੱਪਾ। ਡੋਲੀ ਭਾਈ ਤੱਤ ਉੱਤੇ ਲਾ ਕੇ ਪੂਰੀ ਜਾਣ ਤੇ ਗਗੜੇ ਦਾ ਜਾਤੀ ਬਿੱਲਾ ਬਣਿਆ ਮਹਾਨ, ਅਹਿਮਦਗੜ੍ਹ ਮਿੱਧੂ ਭਾਉਂਦੇ ਸਭੀਆਂ ਦੇ ਮੋੜ ਤੇ, ਅੰਬੂ ਭਾਲੀ ਅੱਗੇ ਹੱਥ ਧਾਵੀਆਂ ਨੇ ਜੋੜ ਤੇ, ਅੰਬੂ ਭਾਲੀ ਅੱਗੇ ਹੱਥ ਧਾਵੀਆਂ ਨੇ ਜੋੜ ਤੇ। ਕੱਲ ਨੂੰ ਗਾਸ਼ੇ ਦੀ ਸੱਚ ਹੈ ਦੱਸਦੀ ਤੇ ਜੁਗਾ ਜੁਗਾ ਟੱਕਰੇ ਕਬੱਡੀ ਵੱਸਦੀ, ਜੁਗਾ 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 ਲੱਗ ਕੇ ਕਬੱਡੀ ਦੇ ਵੱਸਦੀ। ਗਾਸ਼ੇ ਪਹਿਲਾਂ ਗੋਬਗਲਾ ਕੱਢਣਾ ਸੀ, ਹੁਣ ਤਾਂ ਕੰਮ ਫਤਿਹ ਹੋ ਗਿਆ, ਪਰ ਜਾਂਦਾ ਰਹੇ ਮੇਰੇ ਬਾਈ। ਬਲਟੇਸੀਆਂ ਟੀਮਾਂ ਪੁੱਜ ਗਈਆਂ, ਵਕੀਲਾਂ ਵਾਲਾ ਪੁੱਜ ਗਈ ਹੈ ਤੇ ਰਾਏਪੁਰ ਦੀ ਟੀਮ ਫਾਈਨਲ ਪੁੱਜੀ ਹੈ। ਉਹ ਟੀਮਾਂ ਆਇਆ ਨੇ ਜੁੱਤੀਆਂ ਵਾਲਾ ਸ਼ੇਰ ਸੁਣ ਲਿਓ ਭਰਾਵੋ, ਸੁਣਾਉਣਾ ਵਾਲੀ ਸੀ ਕਿਉਂਕਿ ਮੈਨੂੰ ਨੀ ਯਾਰ ਇਹੋ ਜਿਹੇ ਕੰਮ ਚੰਗੇ ਲੱਗਦੇ। ਅਸੀਂ ਤਾਂ ਸਿੱਧੇ ਸਾਧੇ ਬੰਦੇ ਹਾਂ ਦਲਜੀਤ, ਪਹਿਲਾਂ ਬੜਾ ਕੁਛ ਹੋ ਗਿਆ, ਅੱਜ ਦਿਲ ਨੂੰ ਮਹਿਸੂਸ ਹੋਇਆ ਥੋੜਾ, ਕਿਉਂਕਿ ਕਈਆਂ ਦੇ ਕੁਝ ਖਿਲਾਫ਼ ਵੀ ਬੋਲਿਆ ਗਿਆ। ਪਰ ਸੁਣਾ ਦਿੰਦਾ ਗੱਲ ਸੁਣਨ ਵਾਲੀ ਹੈ, ਪਹਿਲਾਂ ਵੀ ਸੁਣੀ ਹੈ ਸੁਣ ਲਿਓ। ਜੁੱਤੀਆਂ ਤਾਂ ਵਿਚਾਰੀਆਂ ਜੁੱਤੀਆਂ ਨੇ, ਜੁੱਤੀਆਂ ਦਾ ਕੀ ਹੈ? ਜੁੱਤੀਆਂ ਤਾਂ ਵਿਚਾਰੀਆਂ ਜੁੱਤੀਆਂ ਨੇ, ਜੁੱਤੀਆਂ ਦਾ ਕੀ ਹੈ? ਵੈਰੀ ਦੀਆਂ ਹੋਣ ਭਾਵੇਂ ਯਾਰ ਦੀਆਂ ਜੁੱਤੀਆਂ, ਗਰਮੀ ਤੇ ਸਰਦੀ ਨੂੰ ਪੈਰਾਂ ਤੋਂ ਬਚਾਉਂਦੀਆਂ ਨੇ, ਕਈ ਮੀਲ ਸਫ਼ਰ ਗੁਜ਼ਾਰਦੀਆਂ ਜੁੱਤੀਆਂ। ਲੁੱਟਿਆ ਲਫੰਡਾ ਕੋਈ ਜਦ ਕੋਈ ਕੁੜੀਆਂ ਨੂੰ ਸ਼ੇਰ ਲਾਏ, ਝੱਕਦੇ ਨੇ ਪੈਰਾਂ ਤੋਂ ਉਤਾਰਦੀਆਂ ਜੁੱਤੀਆਂ। ਖਾਣ ਵਾਲਾ ਜਾਣਦਾ ਨਾ ਮਾਰਨ ਵਾਲਾ ਜਾਣਦਾ, ਮਾੜਾ ਚੰਗਾ ਕੁਝ ਨਹੀਂ ਵਿਚਾਰਦੀਆਂ ਜੁੱਤੀਆਂ। ਬੁਸ਼ ਹੋਵੇ ਭਿਆਵੇਂ ਭਾਵੇਂ ਬੁਸ਼ ਦਾ ਪਿਆ ਹੋਵੇ, ਪਲਾਂ ਵਿੱਚ ਇੱਜ਼ਤ ਮਿੱਟੀ ਉਤਾਰਦੀਆਂ ਜੁੱਤੀਆਂ। ਉਹ ਲੀਡਰਾਂ ਨੂੰ ਜ਼ਿੰਦਗੀ 'ਚ ਕਦੀ ਕਦੀ ਪੈਂਦੀਆਂ ਨੇ, ਲੋਕਾਂ ਸਿਰ ਸਦਾ ਸਰਕਾਰ ਦੀਆਂ ਜੁੱਤੀਆਂ। ਮੰਦਰ ਮਸਜਿਦ ਗੁਰਦੁਆਰੇ ਬਾਹਰ ਜੁੱਤੀ ਲਾ ਕੇ ਸਿਰ ਤੇ ਚੱਕੀ ਫਿਰਦੇ ਹੋ, ਘਰ ਦੀਆਂ ਜੁੱਤੀਆਂ। ਉਹ ਜੁੱਤੀਆਂ ਕਿਹੜੀਆਂ ਖਾਲਸਾ ਜੀ? ਮੈਂ ਪੱਖਾ ਚੜਾਦਾ, ਮੈਂ ਕੂਲਰ ਲਾਦਾ, ਮੈਂ ਏਸੀ ਲਾਦਾ। ਮੰਦਰ ਮਸਜਿਦ ਗੁਰਦੁਆਰੇ ਬਾਹਰ ਜੁੱਤੀ ਲਾ ਕੇ ਸਿਰ ਤੇ ਚੱਕੀ ਫਿਰਦੇ ਹੋ, ਘਰ ਦੀਆਂ ਜੁੱਤੀਆਂ। ਨਾ ਦਿਸੇ ਨਾ ਸੁਣੇ ਖੜਾਕ ਭਾਈ ਇਹਨਾਂ ਦਾ, ਵੱਜਦੀਆਂ ਜਦੋਂ ਪਰਵਤ ਗਾਰ ਦੀਆਂ ਜੁੱਤੀਆਂ। ਇੰਗਲੈਂਡ ਕਨੇਡਾ ਅਮਰੀਕਾ ਦੇ ਜਦੋਂ ਟੋਰ ਕਰ ਆਈ ਦਾ ਯਾਰ ਬੇਲੀ ਮੰਗਦੇ ਨੇ ਬਾਹਰ ਦੀਆਂ ਜੁੱਤੀਆਂ। ਸੌ ਰੱਬ ਦੀ ਮੈਨੂੰ ਬੜਾ ਚੇਤੇ ਆਉਂਦੀਆਂ ਨੇ, ਬਾਪੂ ਬੇਬੇ ਮਾਰੀਆਂ ਪਿਆਰ ਦੀਆਂ ਜੁੱਤੀਆਂ। ਜੇ ਗੱਲ ਵਧੀਆ ਲੱਗੀ ਤੇ ਤਾੜੀ ਮਾਰ ਦਿਓ। ਆ ਜਾਓ ਜੀ ਦੋਹੇ ਟੀਮਾਂ ਕਬੱਡੀ ਦੇ ਖੇਡ ਮੈਦਾਨ ਵਿੱਚ। ਬੋਟਾ ਜੀ ਤੁਹਾਡਾ ਵੀ ਧੰਨਵਾਦ। ਇੱਧਰ ਰੰਡਿਆਲੇ ਪਿੰਡ ਦੇ ਬਰਾੜ ਦਾ ਵਿਸ਼ੇਸ਼ ਸਨਮਾਨ ਕੱਪ ਦੇ ਨਾਲ ਕੀਤਾ ਜਾ ਰਿਹਾ ਇਸ ਸੰਸਥਾ ਵੱਲੋਂ। ਧੰਨਵਾਦ ਕਰਾਂਗੇ ਆਪਾਂ ਇਸ ਸੰਸਥਾ ਦਾ, ਜ਼ਿੰਮੇਵਾਰ ਜਿਹਨਾਂ ਦਾ, ਪ੍ਰਤਾਪ ਸਿੰਘ ਜੀ ਤੁਸੀਂ ਵੀ ਲੱਗੇ ਹੋ, ਉੱਧਰ ਤਰਸੇਮ ਸਿੰਘ ਜੀ ਕੈਨੇਡਾ ਵਾਲੇ ਬਹੁਤ ਵੱਡੇ ਮਾਣ ਬਖਸ਼ਦੇ ਨੇ। ਆਪਾਂ ਧੰਨਵਾਦ ਕਰਾਂਗੇ ਇਹਨਾਂ ਭਰਾਵਾਂ ਦਾ, ਜਿਹੜੇ ਵੱਡੇ ਮਾਣ ਦੇ ਰਹੇ ਨੇ। ਰੰਡਿਆਲੇ ਵਾਲੇ ਨੌਜਵਾਨ ਦਾ ਵੱਡਾ ਮਾਣ ਕੀਤਾ ਜਾ ਰਿਹਾ ਹੈ। ਦੋਨੋਂ ਟੀਮਾਂ ਜਲਦੀ ਤੇ ਜਲਦੀ ਖੇਡ ਮੈਦਾਨ ਦੇ ਪਹੁੰਚਣ, ਦੋਨੋਂ ਟੀਮਾਂ ਜਲਦੀ ਤੇ ਜਲਦੀ। ਰਾਜਾ ਜੀ ਅਮਾਨ ਮੈਚ ਸ਼ੁਰੂ ਕਰਾ ਦਈਏ ਖੇਡ ਦੇ ਮੈਦਾਨ ਵਿੱਚ। ਬਹੁਤ ਵੱਡਾ ਧੰਨਵਾਦ ਆਪਣਾ ਅੱਜ ਕਰਾਂਗੇ ਸਰ ਗੁਰਚਰਨ ਸਿੰਘ ਬਾਦਸ਼ਾਹ ਨਾਲ ਸਾਡੇ ਕੁਸ਼ਵੇਰ ਸਿੰਘ ਸਾਬਕਾ ਸਰਪੰਚ ਸਾਹਿਬ ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ। ਸਾਡੇ ਭਿੰਦਰ ਸਿੰਘ ਜੀ ਕੈਨੇਡਾ ਵਾਲੇ, ਸਰਦਾਰ ਗੁਰਵੇਦ ਸਿੰਘ ਜੀ ਕੈਨੇਡਾ,
ਸਿੰਘ ਜੀ ਕਨੇਡਾ ਬਹੁਤ ਵੱਡਾ ਧੰਨਵਾਦ ਮਹਿੰਦਰ ਸਿੰਘ ਜੀ ਸਾਡੇ ਵੀਰ ਰਲ ਕਾਕਾ ਝੱਤਰਿਆਂ ਵਾਲਾ ਬੱਲੇ ਸੋਹਣਿਆ ਜਿਉਂਦਾ ਰਹੇ ਬਹੁਤ ਵੱਡਾ ਮਾਨ ਸਨਮਾਨ ਹੈ ਪੰਜਾਬੀ ਮਾਂ ਬੋਲਣ ਤੋਂ ਖੁਸ਼ ਹੋ ਕੇ ਲਾਡੀ ਅਲਕੜਿਆਂ ਵਾਲਿਆ ਅੱਜ ਬੱਲੇ ਬੱਲੇ ਹੋ ਰਹੀ ਹੈ 51 ਤੇ 41,000 ਰੁਪਇਆ ਦਾ ਜੀ ਸਕਦਾ ਜਾ ਰਿਹਾ ਹੈ ਮੈਂ ਜਲਦ ਸ਼ੁਰੂ ਕਰਾਂਗਾ ਗਾਇਕ ਤੇ ਵਕੀਲਾਂ ਵਾਲਾ ਦੋ ਟੀਮਾਂ ਦੇ ਦਰਮਿਆਨ ਕਬੱਡੀ ਦਾ ਫਾਈਨਲ ਮੈਚ ਸ਼ੁਰੂ ਹੋਣ ਲੱਗਾ ਹੈ ਦੋ ਟੀਮਾਂ ਦੇ ਦਰਮਿਆਨ ਨਾ ਹੀ ਕੋਈ ਕਮੇਟੀ ਵਾਲਾ ਤੇ ਨਾ ਹੀ ਕਲੱਬ ਵਾਲਾ ਵੀਰ ਗਰਾਊਂਡ ਦੇ ਚਨਾਬ ਦੇ ਗਰਾਊਂਡ ਜਿਹੜਾ ਕਲੀਅਰ ਬਿਲਕੁਲ ਕਰ ਦਿਓ ਜੀ ਐਨ ਦਲਬਾਰ ਸੰਧੂ ਜੀ ਸੁਰਿੰਦਰ ਸੰਧੂ ਜੀ ਗੁਰਵਿੰਦਰ ਕਨੇਡਾ ਤੇ ਰਾਜਾ ਆਸਟ੍ਰੇਲੀਆ ਜਿਹਦੀ ਟੀਮ ਜਿੱਤੀ 1,000 ਰੁਪਇਆ ਹੋਊਗਾ ਮੇਰੇ ਵੀਰ ਵਾਹਿਗੁਰੂ ਹਾਂਜੀ ਵਾਹਿਗੁਰੂ ਜੀ ਆਪਾਂ ਸਾਹਿਬ ਤੇ ਚਲੇ ਜਾਂਦੇ ਹਾਂ ਵਾਹਿਗੁਰੂ ਵਾਹਿਗੁਰੂ ਜੀਤਾ ਢਿੱਲੋਂ ਜੀ ਸਾਡੀ ਕਾਰ ਦੀ ਯਾਰ ਪਟਿਆਲੇ ਵਾਲੇ ਸੱਜਿਆ ਹਰਾਰ ਜੀ ਵਾਹਿਗੁਰੂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਵੀ ਦਾਸ ਨੂੰ ਵੀ ਸੰਗਤਾਂ ਵੱਲੋਂ ਬਹੁਤ ਹੁਕਮ ਆਇਆ ਸੀ ਵੀ ਬਾਬਾ ਜੀ ਸ਼ੇਰ ਜ਼ਰੂਰ ਸੁਣਾਓ ਅਸੀਂ ਉਹਨਾਂ ਸ਼ਹੀਦਾਂ ਦੇ ਨਾਂ ਤੇ ਸ਼ੇਰ ਬੋਲਣ ਲੱਗਿਆ ਜੀ ਬਾਜਾਂ ਵਾਲੇ ਗੁਰੂ ਜੀ ਦੀ ਮੈਂ ਬਹਿਰਾ ਸਿਰ ਚੜ੍ਹੀ ਕੀਤੀ ਕੁਰਬਾਨੀ ਬੇਮਿਸਾਲ ਬਾਜਾਂ ਵਾਲੇ ਨੇ ਬੁਝੇ ਹੋਏ ਚਿਹਰਿਆਂ ਦੇ ਰੌਣਕ ਵਰਤਾਈ ਲਹੂ ਵਿੱਚ ਲਾਦਾ ਸੀ ਭੁਚਾਲ ਬਾਜਾਂ ਵਾਲੇ ਨੇ ਬਣ ਕੇ ਰੂਦ ਕੰਧਾ ਗੁਰਜਿੰਦਰ ਸਿੰਘ ਜੀ ਨਿੱਕਾ ਉਹਦੀ ਜਿਹੜੀ ਭੂਆ ਉਹ ਘਰ ਬੁਲਾ ਰਹੀ ਹੈ ਕਿਰਪਾ ਹਰਜਿੰਦਰ ਸਿੰਘ ਨਿੱਕਾ ਭਰਾ ਜੀ ਉਹ ਆਪਣੇ